नान दान की एक अंकारा सतगुरु ते प्रसाद सच हो वाहे गुरु जी की विघ्न विनाशन श्री वाहे गुरु जी की फतेह है विघ्न विनाशन सोए नी मैं डार्यो एम श्री कृष्ण शत्र संगार्यो वाहे गुरु जी का खालसा वाहे गुरु जी की फतेह साहिब सतगुरु गुरु ग्रंथ साहिब जियां दी पवित्र पावन हजूरी अंदर सुभायमान हो रही गुरु की संगत आप संगतां ने सतगुरां दी इलाही गुरबाणी दे कीर्तन सरवण कीते। गुरु तेग बहादुर महाराज जियां दे जीवन दी कथा आपां सरवण कर रहे हां। सतगुरु पातशाह परिवार दे समेत पटना साहब दी धरती ते पहुंचे जिस नूं पहला पाटली पुत्र भी आख्या जांदा सी। ये बड़ा पुराना नगर है, बड़े बड़े राजियां ने इत्थे राजभाग संभालिया है, राजभाग कीता। उन्हां राजियां दे विच एक बड़ा शक्तिशाली राजा होया, नाम सी जरासंध। कहन लगे भी इन्नी ताकत इन्ना जोर है भी भगवान कृष्ण जीयां नूं 17 वार इसने जंग विच हराया सी। दसवें पातशाह महाराज जिया ने दसम ग्रंथ विच इहदा नाम खड़ग सिंह भी लिखिया। पांडवों ने एक वेले विचार कीती, भगवान जिया के नाल भी असी अश्वमेध जग करना चाहते हैं। ये जग तां कीता जा सकदा सी, पहलां सारे राजे देश दे जितने पैंदे फिर जग हुंदा। ते भगवान जिया ने आख्या तुहाडा ये जग हो नहीं सकदा जिन्ना चिर जरासंध जिउंदा, पहला उन्हों मारो फिर जाग हो सकता। भगवान कृष्ण जी अपने नाल अर्जुन ते भीमसेन नूं लैके पटना पहुँच गए। लम्मा प्रसंग आपां सरवण पहला कर चुके हाँ, केवल लड़ी जोड़न वास्ते आपां सुन रहे हाँ। जदों जंग होया, जंग दे विच उस वेले भीमसेन दे नाल बड़ा भारी मुकियां दा जंग होया एक दूजे दे नाल। जदों भीमसेन जी थक गए, उस वेले भगवान कृष्ण ने हत्थां विच एक पत्ता फड़ के, जिहड़ा कि सफेदे का पत्ता सी, लम्मे रोग उसनू फड़ के ते दोनां नू पत्ते नू विचों कारों चीर दिता, एक पत्ते दे दो हिस्से कर दिते। इशारा यह समझाया सी भी इहदी लत्त दे उपर अपना पैर रख के, ते जिवें असी पत्ते नू पाड़ के विचों कारों दो कीता, इहदे शरीर नू पाड़ दे तां इहदी मौत होवेगी। भीमसेन जी इशारा समझ गए, उन्होंने जरासंध दे शरीर नूं पाड़ के इस नूं मारिया। ये प्रसंग आपां पिछे सरवण करिया है, आओ मन दीआं बिरतीआं टकाईए, अगे सरवण करिए, मिलके आखिए सतनाम श्री वाहे साहिब जी। कर दुखंड धरनी मैं डार्यो। कहन लगे भी भीमसेन जीआं ने मार के ना इस राजे नूं जरासंध नूं दो टोटे कर दिते। जिवें इहदा जन्म होया सी दो मावां दे गर्भ तों, अद्धा अद्धा शरीर जन्मिया सी ते इकट्ठा करके जरासंध बनिया, इसे तरह मौत होई है, शरीर दे दो हिस्से कर दिते, दो टोटे करके धरती ते सुट्टिया है। एम श्री कृष्ण शत्र संघारियो। इस तरह कहन लगे भी भगवान श्री कृष्ण जिया ने अपना सब तो वड्डा दुश्मन जिहदे अगे 17 वारी भजे सन उसनू मार दिता है। जरासंध को सुत सहदेव। ते कहन लगे भी जरासंध दा जिहड़ा पुत्र सी ना, उहदा नाम सहदेव है। इतिहास विच इह आया है भी उह जरासंध दे पुत्र दा नाम सहदेव है। करियो त्रास तज कै अहमेव। उसने हंकार छड़ दिता ते डर गया बच्चा मन दे विच भी मेरा पिता इन्ना बलशाली इन्ना ताकतवर ते इन्हां ने मेरे पिता नूं मार दिता ते मैनू भी ना किते मार देण। जरासंध दा पुत्र सहदेव उसका नाम ते कहिंदे डर के मन दे विच निज पित के सब सचिव बुलाए। उसने की किया भी अपने पिता के जिन्ने वजीर सन,
ਕਚਹਿਰੀ ਵਿੱਚ ਬੈਠਣ ਵਾਲੇ ਸਾਰੇ ਅਹਿਲਕਾਰ ਸਾਰੇ ਵਜ਼ੀਰ ਉਸ ਵੇਲੇ ਬੁਲਾਏ ਹਨ। ਬਨਹਿ ਮਿਲਨ ਹਰ ਮਤੋ ਮਤਾਏ, ਤੇ ਸਾਰਿਆਂ ਦੇ ਨਾਲ ਸਲਾਹ ਕੀਤੀ ਵੀ ਕੀ ਕਰਨਾ ਚਾਹੀਦਾ। ਕ੍ਰਿਸ਼ਨ ਜੀਆਂ ਨੇ ਮੇਰੇ ਪਿਤਾ ਨੂੰ ਮਾਰ ਦਿੱਤਾ, ਮੈਨੂੰ ਕੀ ਕਰਨਾ ਚਾਹੀਦਾ, ਬਦਲਾ ਲਈਏ ਕਿ ਜਾਂ ਸਾਰਾ ਕੁਝ ਛੱਡ ਕੇ ਇਹਨਾਂ ਦੀ ਆਗਿਆ ਮੰਨੀਏ। ਅਤੇ ਵਜ਼ੀਰਾਂ ਨੇ ਸਲਾਹ ਦਿੱਤੀ ਵੀ ਜਿਨ੍ਹਾਂ ਨੇ ਐਡੇ ਵੱਡੇ ਰਾਜੇ ਜਰਾਸੰਧ ਨੂੰ ਮਾਰ ਛੱਡਿਆ ਉਹ ਤੈਨੂੰ ਵੀ ਮਾਰ ਸਕਦੇ ਨੇ, ਆਪਾਂ ਨੂੰ ਸਭ ਕੁਝ ਛੱਡ ਕੇ ਉਹਨਾਂ ਦੀ ਸ਼ਰਨ ਵਿੱਚ ਪੈਣਾ ਚਾਹੀਦਾ। ਇਹ ਮਤਾ ਕਹੀਏ, ਇਹ ਸਲਾਹ ਇਹਨਾਂ ਨੇ ਆਪਸ ਵਿੱਚ ਕੀਤੀ ਹੈ। ਜਿਨੋਂ ਅਗਾਰੀ ਭੂਪਤ ਹਾਰਾ, ਸੋ ਵਜ਼ੀਰ ਕਹਿਣ ਲੱਗੇ ਵੀ ਐ ਸਹਿਦੇਵ ਰਾਜਨ, ਜਿਨ੍ਹਾਂ ਦੇ ਸਾਹਮਣੇ ਰਾਜਾ ਜਰਾਸੰਧ ਮਰ ਗਿਆ ਹੈ, ਜਿਹੜਾ ਜਰਾਸੰਧ ਇਹਨਾਂ ਨੂੰ ਜਿੱਤ ਨਹੀਂ ਸਕਿਆ ਹੈ, ਤਿਸ ਕੋ ਸੁੱਤ ਕਹਾਂ ਵਿਚਾਰ, ਅਤੇ ਮੈਂ ਤਿਸ ਕੋ ਸੁੱਤ, ਮੈਂ ਉਹਦਾ ਪੁੱਤਰ ਹਾਂ ਅਤੇ ਮੈਂ ਇਹਨਾਂ ਅੱਗੇ ਕੀ ਹਾਂ। ਸਹਿਦੇਵ ਕਹਿੰਦਾ ਪਿਆ, ਕਹਿਣ ਲੱਗਾ, ਜਿਸ ਮੇਰੇ ਬਾਪ ਨੂੰ ਐਡੇ ਬਲਸ਼ਾਲੀ ਇੰਨੇ ਤਾਕਤਵਰ ਰਾਜੇ ਨੂੰ ਜਿਨ੍ਹਾਂ ਨੇ ਮਾਰ ਦਿੱਤਾ, ਅਤੇ ਮੈਂ ਤਾਂ ਇਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹਾਂ। ਰਤਨ ਅਨੇਕ ਉਪਾਇਨ ਲੀਨੇ, ਹੁਣ ਸਲਾਹ ਇਹ ਬਣ ਗਈ ਵੀ ਆਪਾਂ ਨੂੰ ਭਗਵਾਨ ਕ੍ਰਿਸ਼ਨ ਦੇ ਨਾਲ ਲੜਨਾ ਨਹੀਂ ਚਾਹੀਦਾ, ਉਹਨਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕਣੀ ਚਾਹੀਦੀ ਹੈ, ਅਧੀਨਗੀ ਕਬੂਲਣੀ ਚਾਹੀਦੀ ਹੈ। ਇਹ ਕਰਨ ਵਾਸਤੇ ਕਹਿਣ ਲੱਗੇ ਕਿ ਬੜਾ ਵੱਡਾ ਥਾਲ ਰਤਨਾਂ ਦਾ, ਜਿਹਦੇ ਵਿੱਚ ਰਤਨ ਪਾਏ ਗਏ, ਹੀਰੇ ਪਾਏ ਗਏ, ਇੱਕ ਥਾਲ ਭਰਿਆ ਹੈ। ਮਿਲਿਓ ਆਨ ਪਦ ਬੰਧਨ ਕਿਨੇ, ਸਹਿਦੇਵ ਆਪਣੇ ਵਜ਼ੀਰਾਂ ਦੇ ਸਮੇਤ ਮੰਤਰੀਆਂ ਦੇ ਸਮੇਤ ਲੈ ਕੇ ਹੀਰਿਆਂ ਦਾ ਥਾਲ ਭਗਵਾਨ ਕ੍ਰਿਸ਼ਨ ਦੇ ਅੱਗੇ ਰੱਖ ਕੇ ਅਤੇ ਮੱਥਾ ਟੇਕਿਆ ਹੈ। ਪ੍ਰਭੂ ਅਭੈਤਾ ਤਿਸਕੋ ਦੀਨ, ਅਤੇ ਉਸ ਵੇਲੇ ਬੇਨਤੀ ਕੀਤੀ ਜੀ ਤੁਹਾਡਾ ਦੁਸ਼ਮਣੀ ਮੇਰੇ ਬਾਪ ਨਾਲ ਹੋ ਸਕਦੀ ਹੈ, ਉਹਨਾਂ ਨੂੰ ਤਾਂ ਤੁਸੀਂ ਮਾਰ ਦਿੱਤਾ ਪਰ ਮੈਨੂੰ ਬਖਸ਼ ਲਵੋ। ਇਹ ਗੱਲ ਸੁਣ ਕੇ ਭਗਵਾਨ ਕ੍ਰਿਸ਼ਨ ਜੀਆਂ ਨੇ ਆਖਿਆ, ਡਰ ਨਾ, ਤੈਨੂੰ ਅਸੀਂ ਕੁਝ ਨਹੀਂ ਆਖਾਂਗੇ। ਉਹਨੂੰ ਨਿਰਭੈਤਾ ਦਾ, ਨਿਡਰਤਾ ਦਾ ਉਸ ਵੇਲੇ ਬਚਨ ਆਖਿਆ ਹੈ। ਰਾਜ ਸਿੰਘਾਸਨ ਪਰਥਿਤ ਕੀਨਸ, ਅਤੇ ਭਗਵਾਨ ਕ੍ਰਿਸ਼ਨ ਜੀਆਂ ਨੇ ਆਪ ਉਹਦਾ ਰਾਜ ਤਿਲਕ ਕੀਤਾ, ਕਹਿਣ ਲੱਗੇ ਚੱਲ ਫਿਰ ਆਪਣੇ ਪਿਤਾ ਦੇ ਰਾਜ ਦੇ ਤਖ਼ਤ 'ਤੇ ਬੈਠ ਕੇ ਰਾਜ ਕਮਾਉਣਾ ਕਰ। ਕਹਿਓ ਬਰਖ ਪੂਰਨ 'ਤੇ ਆਵੋ, ਅਤੇ ਉਸ ਵੇਲੇ ਨਾਲ ਇਹ ਵੀ ਗੱਲ ਕੀਤੀ ਹੈ ਵੀ ਇਹ ਸੋ ਸਹਿਦੇਵ ਇੱਕ ਸਾਲ ਤੋਂ ਮਗਰੋਂ ਫਿਰ ਤੂੰ ਆਉਣਾ ਹੈ। ਧਰਮਰਾਜ ਪਗ ਸੀਸ ਟਿਕਾ, ਕਾਹਦੇ ਵਾਸਤੇ ਆਉਣਾ ਹੈ, ਕਿਉਂਕਿ ਪਾਂਡਵਾਂ ਦਾ ਜਿਹੜਾ ਵੱਡਾ ਭਰਾ ਹੈ ਨਾ, ਜਿਸ ਨੂੰ ਯੁਧਿਸ਼ਠਿਰ ਕਿਹਾ ਜਾਂਦਾ ਹੈ, ਤੈਨੂੰ 1 ਸਾਲ ਦਾ ਸਮਾਂ ਦਿੰਦੇ ਹਾਂ, ਆਪਣਾ ਰਾਜ ਭਾਗ ਚੰਗੀ ਤਰ੍ਹਾਂ ਟਿਕਾ ਲਾ, ਚੰਗੀ ਤਰ੍ਹਾਂ ਜਾਣਕਾਰੀ ਲੈ ਲਾ, ਇਹ ਸਾਰਾ ਕੁਝ ਜਦੋਂ ਤੇਰੇ ਅਧੀਨ ਹੋ ਜਾਏਗਾ ਅਤੇ ਫਿਰ ਤੂੰ 1 ਸਾਲ ਬਾਅਦ ਆਈ ਅਤੇ ਆ ਕੇ ਯੁਧਿਸ਼ਠਿਰ ਦੀ ਅਧੀਨਗੀ ਕਬੂਲਣੀ ਹੈ, ਉਹਦੇ ਅਧੀਨ ਹੋ ਕੇ ਤੂੰ ਰਾਜ ਕਰਨਾ ਹੈ। ਰਾਜ ਸੂਏ ਮਕ ਚਾਹਤ ਕਰਿਓ, ਕਿਉਂਕਿ ਯੁਧਿਸ਼ਠਿਰ ਜੀ ਬਹੁਤ ਵੱਡਾ ਅਸਵ ਮੇਧ ਜੱਗ ਕਰਨਾ ਚਾਹੁੰਦੇ ਅਤੇ ਉਹਦੇ ਵਿੱਚ ਵੱਧ ਤੋਂ ਵੱਧ ਰਾਜੇ ਹੋਣੇ ਚਾਹੀਦੇ ਹਨ। ਰਾਜ ਧਰਮ ਕੋ ਦ੍ਰਿੜ ਕਰ ਧਰਿਓ, ਕਿਉਂਕਿ ਉਹਨਾਂ ਨੇ ਧਰਮ ਦਾ ਰਾਜ ਕਰਨਾ ਅਤੇ ਇਸ ਨੂੰ ਪੱਕਿਆ ਕਰਨ ਵਾਸਤੇ ਇਹ ਉਹਨਾਂ ਨੇ ਯਤਨ ਕੀਤਾ ਹੈ। ਸ਼੍ਰੀ ਪ੍ਰਭ ਆਇਸ ਜਥਾ ਤੁਮਾਰੀ, ਜਦੋਂ ਭਗਵਾਨ ਕ੍ਰਿਸ਼ਨ ਜੀਆਂ ਨੇ ਆਖਿਆ ਵੀ 1 ਸਾਲ ਬਾਅਦ ਆ ਕੇ ਤੂੰ ਪਾਂਡਵਾਂ ਦੀ ਅਧੀਨਗੀ ਕਬੂਲਣੀ, ਉਹਨਾਂ ਦੇ ਹੁਕਮ ਦੇ ਵਿੱਚ ਰਹਿ ਕੇ ਰਾਜ ਕਮਾਉਣਾ, ਇਹ ਸਾਰੀਆਂ ਗੱਲਾਂ ਸੁਣ ਕੇ ਜਰਾਸੰਧ ਦਾ ਪੁੱਤਰ ਜਿਹੜਾ ਸਹਿਦੇਵ ਸੀ ਨਾ, ਉਹਨੇ ਹੱਥ ਜੋੜ ਕੇ ਆਖਿਆ, ਭਗਵਾਨ ਜੀ ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਹਮ ਅਬ ਵਰਤਾਂ ਤਿਸ ਅਨੁਸਾਰੀ, ਅਸੀਂ ਉਹਦੇ ਹੁਕਮ ਦੇ ਵਿੱਚ ਹੀ ਰਵਾਂਗੇ, ਜਿਵੇਂ ਸਾਨੂੰ ਯੁਧਿਸ਼ਠਿਰ ਕਹੇਗਾ, ਪਾਂਡਵਾਂ ਦਾ ਵੱਡਾ ਭਰਾ ਅਸੀਂ ਉਹਦੇ ਹੁਕਮ ਦੇ ਵਿੱਚ ਰਹਿ ਕੇ ਰਾਜ ਭਾਗ ਨੂੰ ਕਮਾਵਾਂਗੇ। ਰਾਜ ਦੇਸ਼ ਧਨ ਧਾਮ ਤੁਮਾਰਾ, ਇਹ ਦੇਸ਼ ਵੀ ਤੁਹਾਡਾ ਹੈ, ਇਹ ਰਾਜ ਵੀ ਤੁਹਾਡਾ ਹੈ, ਇਹ ਸਾਰਾ ਕੁਝ ਜੋ ਪਦਾਰਥ ਤੁਹਾਡੇ ਹਨ, ਦਿਓ ਕਰਿਓ ਹਮ ਅੰਗੀਕਾਰ, ਇਹ ਤੁਸੀਂ ਮੈਨੂੰ ਦਿੱਤਾ ਹੈ ਅਤੇ ਮੈਂ ਇਸ ਨੂੰ ਲਈ ਬੈਠਾ ਹਾਂ। ਸਹਿਦੇਵ ਨੇ ਬੜੀ ਨਿਮਰਤਾ ਦੇ ਨਾਲ ਆਖਿਆ, ਭਗਵਾਨ ਜੀ ਮੈਨੂੰ ਰਾਜ ਵੀ ਤੁਸੀਂ ਦਿੱਤਾ ਹੈ, ਇਹ ਧਨ ਭੰਡਾਰੇ ਖਜ਼ਾਨੇ ਜਿੰਨੇ ਤੁਹਾਡੇ ਦਿੱਤੇ ਹੋਏ, ਮੈਂ ਤੇ ਤੁਹਾਡੇ ਰਹਿਮੋ ਕਰਮ ਦੇ ਉੱਪਰ ਇਹ ਰਾਜ ਕਰਦਾ ਹਾਂ। ਵਾਸੁਦੇਵ ਕਹਿ ਭੂਪ ਛੁਡਾਏ, ਉਸ ਵੇਲੇ ਵਾਸੁਦੇਵ ਨਾਮ ਭਗਵਾਨ ਕ੍ਰਿਸ਼ਨ ਜੀਆਂ ਦਾ ਹੈ, ਅਤੇ ਜਿਹੜੇ 20,000 ਅਤੇ 800 ਰਾਜੇ ਕੈਦ ਕੀਤੇ ਸੀ ਨਾ ਜਰਾਸੰਧ ਨੇ, ਪਿੱਛੇ ਆਪਾਂ ਇਤਿਹਾਸ ਸਰਵਣ ਕੀਤਾ ਵੀ ਜਰਾਸੰਧ ਐਡਾ ਵੱਡਾ ਰਾਜਾ ਸੀ, ਪੂਰੇ ਹਿੰਦੁਸਤਾਨ 'ਤੇ ਇਹਦਾ ਰਾਜ ਚੱਲਦਾ ਸੀ, ਪਟਨਾ ਸ਼ਹਿਰ ਨੂੰ ਇਹਨੇ ਰਾਜਧਾਨੀ ਬਣਾਇਆ ਸੀ, ਅਤੇ 20,000 ਅਤੇ 800 ਜਿਹੜੇ ਰਾਜੇ ਸਨ ਇਸਨੇ ਕੈਦ ਵਿੱਚ ਪਾਏ ਹੋਏ ਸਨ,
ਸਾਰੇ ਭਗਵਾਨ ਕ੍ਰਿਸ਼ਨ ਜੀਆਂ ਨੇ ਉਹਦੇ ਪੁੱਤਰ ਨੂੰ ਕਹਿ ਕੇ ਰਾਜੇ ਰਿਹਾ ਕਰਵਾਏ ਹਨ। ਕਾਰਾਗ੍ਰਹਿ ਮੈਂ ਜੇ ਸਮਦਾਏ, ਜਿਨ੍ਹੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਸਨ ਸਾਰਿਆਂ ਨੂੰ ਆਜ਼ਾਦ ਕਰਵਾਇਆ ਹੈ। ਲੇਕਰ ਸੰਗ ਭੀਮ ਭੱਟ ਅਰਜਨ, ਤੇ ਉਸ ਵੇਲੇ ਭਗਵਾਨ ਕ੍ਰਿਸ਼ਨ ਜੀ ਫਿਰ ਆਪਣੇ ਨਾਲ ਭੀਮ ਸੈਨ ਨੂੰ ਲੈ ਕੇ ਆਪਣੇ ਨਾਲ ਅਰਜਨ ਨੂੰ ਨਾਲ ਲੈ ਕੇ ਪਹੁੰਚਤ ਭੇ ਪੁਰਸਤਨ, ਤੇ ਕਹਿਣ ਲੱਗੇ ਵੀ ਹਸਤਨਾਪੁਰ, ਜਿਸ ਨੂੰ ਅੱਜ ਆਪਾਂ ਦਿੱਲੀ ਕਹਿੰਦੇ ਹਾਂ ਨਾ, ਦਿੱਲੀ ਦਾ ਪਹਿਲਾ ਨਾਮ ਹਸਤਨਾਪੁਰ ਹੈ। ਪਟਨੇ ਵਿੱਚ ਜਾ ਕੇ ਜਰਾ ਸੰਧ ਨੂੰ ਮਾਰ ਕੇ ਫੌਜਾਂ ਉਹਦੀਆਂ ਦੇ ਹੁਕਮ ਦੇ ਕੇ ਸਹਿਦੇਵ ਨੂੰ ਤਿਲਕ ਦਿੱਤਾ ਪਟਨੇ ਦੀ ਧਰਤੀ ਦਾ, ਬਿਹਾਰ ਦੇ ਰਾਜ ਦਾ। ਅਤੇ ਭਗਵਾਨ ਕ੍ਰਿਸ਼ਨ ਜੀ ਫਿਰ ਆਪਣੇ ਨਾਲ ਅਰਜਨ ਅਤੇ ਭੀਮ ਸੈਨ ਨੂੰ ਲੈ ਕੇ ਵਾਪਸ ਪਟਨੇ ਤੋਂ ਚੱਲ ਕੇ ਦਿੱਲੀ ਪਹੁੰਚੇ ਹਨ। ਸ਼੍ਰੀ ਗੁਰੂ ਤੇਗ ਬਹਾਦਰ ਧੀਰ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਜਿਹੜੇ ਧੀਰਜਧਾਰੀ ਹਨ। ਕਹੀ ਕਥਾ ਸਭ ਸਿੱਖਿਆ ਨੂੰ ਧੀਰ, ਗੁਰਮੁਖੋ ਇਹ ਕਥਾ ਹੈ ਦੁਆਪਰ ਯੁੱਗ ਦੀ, ਕਿਉਂਕਿ ਜਦੋਂ ਸ਼ਹਿਰ ਵਿੱਚ ਪਹੁੰਚੇ ਸੀ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ, ਅਤੇ ਸੰਗਤਾਂ ਨੇ ਪੁੱਛਿਆ ਮਹਾਰਾਜ ਇਹ ਸ਼ਹਿਰ ਕਿਵੇਂ ਬਣਿਆ ਹੈ, ਇਹਦਾ ਇਤਿਹਾਸ ਕੀ ਹੈ, ਕਿਹੜੇ ਕਿਹੜੇ ਰਾਜੇ ਹੋਏ। ਅਤੇ ਇਹ ਜਿਹੜੀ ਕਥਾ ਹੈ ਨਾ ਸ਼ਾਸਤਰਾਂ ਵਿੱਚ ਲਿਖੀ ਗਈ ਹੈ, ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀਆਂ ਨੇ ਫਿਰ ਇਹ ਕਥਾ ਸੁਣਾਈ ਵੀ ਭਾਈ ਇਹ ਸ਼ਹਿਰ ਇਸ ਤਰ੍ਹਾਂ ਬਣਿਆ ਹੈ, ਇੱਥੇ ਇਹਨਾਂ ਇਹਨਾਂ ਰਾਜਿਆਂ ਨੇ ਇਸ ਤਰ੍ਹਾਂ ਰਾਜ ਕੀਤਾ ਅਤੇ ਉਹਨਾਂ ਦਾ ਅੰਤ ਇਵੇਂ ਹੋਇਆ। ਇਹ ਸਾਰੀ ਕਥਾ ਸੁਣਾਉਣ ਦਾ ਕਾਰਨ ਇਹ ਹੈ ਕਿ ਸਾਨੂੰ ਪਟਨੇ ਦਾ ਇਤਿਹਾਸ ਪਤਾ ਲੱਗੇ ਵੀ ਜਿੱਥੇ ਨਵੇਂ ਪਾਤਸ਼ਾਹ ਪਹੁੰਚੇ ਨੇ, ਜਿੱਥੇ ਦਸਵੇਂ ਪਾਤਸ਼ਾਹ ਦਾ ਅਵਤਾਰ ਹੋਣਾ ਹੈ, ਉੱਥੇ ਰਾਜ ਕਿਸ ਦਾ ਸੀ ਅਤੇ ਕਿਹੜਾ ਉੱਥੇ ਐਡਾ ਬਲਸ਼ਾਲੀ ਰਾਜਾ ਸੀ, ਤਾਂ ਇਤਿਹਾਸ ਇੱਥੇ ਆਪਾਂ ਸਰਵਣ ਕਰ ਰਹੇ ਹਾਂ। ਇਨ ਦੇਸ਼ਨ ਸਭ ਕੋ ਸਹਿਦੇਵ, ਅਤੇ ਕਹਿਣ ਲੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ ਵੀ ਜਰਾ ਸੰਧ ਦੇ ਮਰਨ ਤੋਂ ਮਗਰੋਂ ਉਹਦਾ ਪੁੱਤਰ ਜਿਹੜਾ ਸਹਿਦੇਵ ਸੀ ਨਾ, ਫਿਰ ਇਹ ਸਾਰੇ ਦੇਸ਼ ਦਾ ਜਾਂ ਇਹਨਾਂ ਸਾਰਿਆਂ ਇਲਾਕਿਆਂ ਦਾ ਉਹ ਰਾਜਾ ਬਣਿਆ ਹੈ। ਰਾਜ ਕਰਨ ਲੱਗ ਗਿਓ ਨਰਦੇਵ, ਇਸ ਤਰ੍ਹਾਂ ਫਿਰ ਉਹ ਰਾਜਾ ਬਣ ਕੇ ਅਤੇ ਰਾਜ ਕਰਦਾ ਹੈ। ਪੰਚ ਦਸਮ ਸੰਮਤ ਪੁੰਨ ਜੀਵੇ, ਕਹਿਣ ਲੱਗੇ ਵੀ ਪੰਚ ਦਸਮ ਸੰਪਤ ਪੁੰਨ ਜੀਵਿਓ, ਇਹ ਜਿਹੜਾ ਰਾਜਾ ਸੀ ਕਹਿਣ ਲੱਗੇ ਫਿਰ ਇਸ ਤਰ੍ਹਾਂ ਕਿ ਪੰਜ ਅਤੇ ਦਸ 15 ਸਾਲ ਉਸ ਤੋਂ ਮਗਰੋਂ ਇਸਨੇ ਰਾਜ ਕੀਤਾ ਹੈ। ਜਬ ਵਿਰੋਧ ਕੈਰਵ ਮੈਂ ਥੀ ਵੀ, ਅਤੇ ਜਦੋਂ ਕੌਰਵਾਂ ਦੇ ਵਿੱਚ ਅਤੇ ਪਾਂਡਵਾਂ ਦੇ ਵਿੱਚ ਆਪਸ ਵਿੱਚ ਵਿਰੋਧ ਹੋਇਆ ਹੈ, ਉਹ ਸੰਗਰਾਮ ਮਹਾਂਕੁਰਸ਼ੇ, ਕੁਰਕਸ਼ੇਤਰ ਦੀ ਧਰਤੀ 'ਤੇ ਕੌਰਵਾਂ ਅਤੇ ਪਾਂਡਵਾਂ ਦਾ ਬੜਾ ਵੱਡਾ ਜੰਗ ਹੋਇਆ। ਭੂਮੀ ਭਾਰ ਉਤਾਰਨ ਹੀ, ਅਤੇ ਧਰਤੀ ਦਾ ਭਾਰ ਲਾਉਣ ਵਾਸਤੇ, ਧਰਤੀ ਦੇ ਵਿੱਚੋਂ ਜੀਵਾਂ ਨੂੰ ਖਤਮ ਕਰਨ ਵਾਸਤੇ, ਸਭ ਦੇਸ਼ਾਂ ਕੇ ਨਿਰਪਤ, ਉਸ ਵੇਲੇ ਸਾਰੇ ਦੇਸ਼ਾਂ ਦੇ ਰਾਜੇ ਇਕੱਠੇ ਕੀਤੇ ਸਨ, ਜਿੰਨੇ ਪਾਂਡਵਾਂ ਦੇ ਨਾਲ ਪਿਆਰ ਕਰਦੇ ਸਨ ਜਾਂ ਪਾਂਡਵਾਂ ਦਾ ਹੁਕਮ ਮੰਨਦੇ ਉਹ ਪਾਂਡਵਾਂ ਨੇ ਸੱਦ ਲਏ, ਜਿਹੜੇ ਕੌਰਵਾਂ ਦਾ ਹੁਕਮ ਮੰਨਦੇ ਸਨ ਉਹ ਕੌਰਵਾਂ ਨੇ ਸੱਦ ਲਏ। ਇਸ ਤਰ੍ਹਾਂ ਦੋਵਾਂ ਪਾਸਿਆਂ ਦੇ ਵੱਲ ਬੇਅੰਤ ਰਾਜੇ ਫੌਜਾਂ ਲੈ ਕੇ ਇਕੱਠੇ ਹੋਏ ਹਨ। ਇਕੱਠੇ ਭਏ ਕਾਲ ਕੇ ਪ੍ਰੇਰੇ, ਕਵੀ ਜੀ ਕਹਿਣ ਲੱਗੇ ਵੀ ਇਹਨਾਂ ਸਾਰੇ ਰਾਜਿਆਂ ਦੀ ਅਤੇ ਉਹਨਾਂ ਰਾਜਿਆਂ ਦੇ ਫੌਜਾਂ ਦੀ ਮੌਤ ਆਈ ਹੈ, ਮੌਤ ਪ੍ਰੇਰ ਕੇ ਲੈ ਕੇ ਆਈ ਇਹਨਾਂ ਨੂੰ ਕੁਰਕਸ਼ੇਤਰ ਦੀ ਧਰਤੀ 'ਤੇ। ਇੰਨਾ ਭਿਆਨਕ ਜੰਗ ਦੁਨੀਆ ਵਿੱਚ ਨਹੀਂ ਹੋਇਆ, ਜਿੰਨੀ ਵੱਡੀ ਫੌਜ ਇੱਥੇ ਗਰਕ ਹੋਈ ਹੈ, ਇੰਨੀ ਵੱਡੀ ਗਿਣਤੀ ਵਿੱਚ ਫੌਜ ਕਿਸੇ ਵੀ ਹੋਰ ਜੰਗ ਵਿੱਚ ਨਹੀਂ ਮਰੀ ਹੈ। ਵਿਦਵਾਨ ਕਹਿੰਦੇ ਸਨ ਵੀ ਇੰਨਾ ਖੂਨ ਡੁੱਲਿਆ ਵੀ ਧਰਤੀ ਦਾ ਰੰਗ ਵੀ ਲਾਲ ਹੋ ਗਿਆ ਖੂਨ ਡੁੱਲ ਕੇ, ਇੰਨਾ ਭਿਆਨਕ ਜੰਗ, ਮੌਤ ਦੇ ਪ੍ਰੇਰੇ ਹੋਏ ਰਾਜੇ ਆਪਣੀਆਂ ਫੌਜਾਂ ਲੈ ਕੇ ਕੁਰਕਸ਼ੇਤਰ ਪਹੁੰਚੇ ਹਨ। ਮਹਾਂਬਲੀ ਬੜੇ ਸ਼ਕਤ ਧਰੰਤੇ, ਜਿਹੜੇ ਬੜੇ ਬੜੇ ਬਲ ਵਾਲੇ ਅਤੇ ਆਪਣੇ ਆਪ ਨੂੰ ਆਖਦੇ ਸਨ ਵੀ ਸਾਡੇ ਕਰਕੇ ਜੰਗ ਹੁੰਦਾ, ਅਸੀਂ ਜੰਗ ਜਿੱਤ ਸਕਦੇ ਹਾਂ, ਇਹੋ ਜਿਹੇ ਰਾਜੇ ਉੱਥੇ ਆਏ ਹਨ। ਸ਼ਸਤਰ ਅਸਤਰ ਵਿਦਿਆ ਗੁਣਵੰਤ, ਜਿਹੜੇ ਬੜੇ ਬੜੇ ਸ਼ਸਤਰਾਂ ਨੂੰ ਧਾਰਨ ਕਰਨ ਵਾਲੇ ਅਤੇ ਬੜੇ ਬੜੇ ਅਸਤਰ ਚਲਾਉਣ ਵਾਲੇ ਸਨ, ਜਿਨ੍ਹਾਂ ਦੇ ਚੱਲੇ ਹੋਏ ਤੀਰ ਨਿਸ਼ਾਨੇ 'ਤੇ ਲੱਗਦੇ ਸਨ, ਜਿਨ੍ਹਾਂ ਦੇ ਚੱਲੀਆਂ ਹੋਈਆਂ ਤਲਵਾਰਾਂ ਸਿਰ ਲਾਹ ਦਿੰਦੀਆਂ ਸਨ, ਇਹੋ ਜਿਹੇ ਰਾਜੇ ਇਸ ਜੰਗ ਭੂਮੀ ਵਿੱਚ ਇਕੱਠੇ ਹੋਏ ਹਨ। ਪਾਂਡਵ ਧਰਮ ਯੁਧਿਸ਼ਠਰ ਰਾਜਾ, ਪਾਂਡਵਾਂ ਦਾ ਧਰਮੀ ਰਾਜਾ ਜਾਂ ਆਪਾਂ ਕਹਿ ਸਕਦੇ ਹਾਂ ਧਰਮ ਪੁੱਤਰ ਜਿਸ ਨੂੰ ਕਿਹਾ ਜਾਂਦਾ ਹੈ, ਪਾਂਡਵਾਂ ਦੇ ਵੱਲੋਂ ਜਿਹੜਾ ਰਾਜਾ ਜੰਗ ਦੀ ਪੈਰਵਾਈ ਕਰਦਾ ਪਿਆ ਉਸ ਦਾ ਨਾਮ ਯੁਧਿਸ਼ਠਰ ਇਤਿਹਾਸ ਦੇ ਵਿੱਚ ਆਇਆ ਹੈ। ਕੈਰਵ ਵਿਖੇ ਦੁਰਯੋਧਨ ਸਾਜਾ, ਕੌਰਵਾਂ ਦੇ ਵਿੱਚ ਸਭ ਤੋਂ ਵੱਡਾ ਰਾਜਾ ਦੁਰਯੋਧਨ ਹੈ, ਜਿਸ ਦੇ 100 ਭਰਾ ਨੇ ਅਤੇ ਆਪਣੇ 100 ਭਰਾਵਾਂ ਦੇ ਸਮੇਤ ਕਈ ਸੈਂਕੜੇ ਰਾਜਿਆਂ ਨੂੰ ਨਾਲ ਲੈ ਕੇ ਜੰਗ ਮੈਦਾਨ ਵਿੱਚ ਉਤਰਿਆ ਹੈ। ਵੱਡੀ ਸਪਰਧਾ ਦੋਹਾਂ ਦੁਸ਼ਮਣਾਂ ਦੇ ਵਿੱਚ ਬਹੁਤ ਜ਼ਿਆਦਾ ਈਰਖਾ ਵੱਧ ਗਈ, ਕਿਉਂਕਿ ਪਾਂਡਵ ਜਿਹੜੇ ਸਨ ਕੌਰਵਾਂ ਨੂੰ ਨਾਸ਼ ਕਰਨਾ ਚਾਹੁੰਦੇ ਅਤੇ ਕੌਰਵ ਪਾਂਡਵਾਂ ਨੂੰ ਨਾਸ਼ ਕਰਨਾ ਚਾਹੁੰਦੇ, ਬਹੁਤੀ ਈਰਖਾ ਵਧੀ ਹੈ। ਦੋਨੇ ਜਾਣੇ ਚਾਚੇ ਤਾਏ ਦੇ ਪੁੱਤਰ ਸਨ, ਆਪਸ ਵਿੱਚ ਸ਼ਰੀਕੇ ਵਿੱਚੋਂ ਭਰਾ ਹੀ ਲੱਗਦੇ ਸਨ, ਕੋਈ ਬਹੁਤਾ ਦੂਰ ਦਾ ਰਿਸ਼ਤਾ ਨਹੀਂ, ਪਰ ਈਰਖਾ ਦੇ ਵੱਸ ਹੋ ਕੇ ਆਪਸ ਵਿੱਚ ਮਰਨ ਲੱਗੇ ਹਨ। ਕਰ ਹੰਕਾਰ ਤਜੈ ਹਠ ਨਾਹੀਂ, ਅਤੇ ਹੰਕਾਰ ਦੋਨਾਂ ਨੂੰ ਹੋ ਗਿਆ। ਪਾਂਡਵ ਆਖਦੇ ਵੀ ਅਸੀਂ ਬੜੇ ਬਲ ਵਾਲੇ ਹਾਂ, ਸਾਡੇ ਵਿੱਚ ਬੜੀ ਤਾਕਤ ਹੈ, ਅਸੀਂ ਪਿੱਛੇ ਨਹੀਂ ਹਟਾਂਗੇ। ਕੌਰਵ ਕਹਿੰਦੇ ਵੀ ਸਾਡੇ ਵਿੱਚ ਬੜਾ ਬਲ ਹੈ, ਅਸੀਂ ਪਿੱਛੇ ਨਹੀਂ ਹਟਾਂਗੇ।
ਪਿੱਛੇ ਨਹੀਂ ਹਟਣਾ ਚਾਹੁੰਦੇ ਹਨ। ਦੇਸ਼ ਦੇਸ਼ ਕੇ ਨਿਰਪਤ ਹਰ ਤਾਰੇ ਵੱਖ ਵੱਖ ਦੇਸ਼ਾਂ ਦੇ ਰਾਜੇ ਉਸ ਵੇਲੇ ਬੁਲਾ ਲਏ ਹਨ। ਚਲੇ ਆਏ ਦੋਨੋਂ ਦੇ ਸਾਰੇ ਤੇ ਦੋਵਾਂ ਪਾਸਿਆਂ ਦੇ, ਜਿਵੇਂ ਆਪਾਂ ਪਹਿਲਾਂ ਬਚਨ ਸਰਵਣ ਕੀਤਾ, ਜਿਹੜੇ ਕੌਰਵਾਂ ਦੀ ਗੱਲ ਮੰਨਦੇ ਉਹ ਕੌਰਵਾਂ ਵਾਲੇ ਪਾਸੇ ਆ ਗਏ, ਜਿਹੜੇ ਪਾਂਡਵਾਂ ਦੀ ਗੱਲ ਮੰਨਦੇ ਉਹ ਪਾਂਡਵਾਂ ਵਾਲੇ ਪਾਸੇ ਆ ਗਏ ਹਨ। ਰਥ ਹਾਥੀ ਹੈ ਜੋਧਾ ਬ੍ਰਿੰਦ, ਤੇ ਇਹਨਾਂ ਰਾਜਿਆਂ ਦੇ ਕੋਲ ਬੜੇ ਬੜੇ ਹਾਥੀ, ਹਾਥੀਆਂ 'ਤੇ ਚੜ੍ਹ ਕੇ ਲੜਨ ਵਾਲੀ ਫੌਜ, ਘੋੜਿਆਂ ਦੇ ਉੱਪਰ ਚੜ੍ਹਨ ਵਾਲੀ ਫੌਜ ਅਤੇ ਪੈਦਲ ਚੱਲ ਕੇ ਲੜਨ ਵਾਲੀ ਫੌਜ, ਇੱਥੋਂ ਤੱਕ ਕਿ ਰਥਾਂ ਦੇ ਉੱਪਰ ਚੜ੍ਹ ਕੇ ਲੜਨ ਵਾਲੇ ਜਿਹੜੇ ਸੈਨਾਪਤੀ ਨੇ ਉਹ ਵੀ ਫੌਜਾਂ ਦੇ ਸਮੇਤ ਪਹੁੰਚੇ ਹਨ। ਸਿਮਟ ਪ੍ਰਿਥੀ ਤੇ ਮਿਲੇ ਨਰਿੰਦਰ, ਕਹਿਣ ਲੱਗੇ ਵੀ ਜਿੰਨੇ ਧਰਤੀ ਦੇ ਰਾਜੇ ਨੇ ਨਾ ਉਸ ਵੇਲੇ ਇਸ ਧਰਤੀ 'ਤੇ ਜਿੰਨੇ ਰਾਜੇ ਕਰਦੇ ਸਨ, ਕੋਈ ਵੀ ਆਪਣੇ ਘਰ ਵਿੱਚ ਨਹੀਂ ਰਿਹਾ, ਸਾਰੇ ਭਾਵੇਂ ਕੋਈ ਛੋਟਾ ਰਾਜਾ ਅਤੇ ਭਾਵੇਂ ਕੋਈ ਵੱਡਾ ਰਾਜਾ, ਇਹ ਰਾਜੇ ਆਪੋ ਆਪਣੀਆਂ ਬੇਅੰਤ ਫੌਜਾਂ ਲੈ ਕੇ ਕੁਰੂਕਸ਼ੇਤਰ ਦੀ ਧਰਤੀ 'ਤੇ ਇਕੱਠੇ ਹੋਏ। ਜਰਾਸੰਧ ਕੋ ਸੁਤ ਇਸ ਦੇਸ਼, ਇਹ ਕਹਿਣ ਲੱਗੇ ਵੀ ਜਰਾਸੰਧ ਦਾ ਪੁੱਤਰ ਜਿਸ ਦਾ ਨਾਮ ਸਹਿਦੇਵ ਹੈ, ਜਦੋਂ ਉਹਨੂੰ ਪਤਾ ਲੱਗਾ ਵੀ ਜੰਗ ਹੋਣ ਲੱਗਾ ਹੈ, ਇਹ ਵੀ ਲੈ ਕਰ ਚਮੂ ਅਸ਼ੇਸ਼, ਇਹ ਵੀ ਆਪਣੇ ਨਾਲ ਫੌਜ ਲੈ ਕੇ ਆਇਆ, ਸਮਾਂ ਯਾਦ ਕੀਤਾ ਵੀ ਮੈਨੂੰ ਰਾਜ ਉਹਨਾਂ ਨੇ ਦਿੱਤਾ ਸੀ ਅਤੇ ਆਖਿਆ ਸੀ ਸਮਾਂ ਆਵੇਗਾ ਅਤੇ ਤੈਨੂੰ ਯਾਦ ਕਰਾਂਗੇ। ਉਦੋਂ ਇਹਨੂੰ 15 ਸਾਲ ਹੋ ਗਏ ਸਨ ਰਾਜ ਕਰਦੇ ਨੂੰ, ਤਖ਼ਤ 'ਤੇ ਬੈਠਿਆਂ, ਅਤੇ ਉਹਦਾ ਜਰਾਸੰਧ ਦਾ ਪੁੱਤਰ ਸਹਿਦੇਵ ਵੀ ਆਇਆ ਹੈ। ਸ਼ੋਹਨ ਭਾਈ ਅਸ਼ਰਧਨ ਅਨੀ, ਅਤੇ ਕਹਿਣ ਲੱਗੇ ਉਸ ਵੇਲੇ ਸ਼ੋਹਨ ਭਾਈ ਅਸ ਦਸ ਅਣੀ ਕਿ 18 ਕੂਣੀਆਂ ਫੌਜ ਜਿਹੜੀ ਹੈ, ਵਿਦਵਾਨਾਂ ਨੇ ਲਿਖੀ ਹੈ ਵੀ ਇਸ ਕੁਰੂਕਸ਼ੇਤਰ ਦੀ ਧਰਤੀ 'ਤੇ ਇੰਨੀ ਫੌਜ ਦਾ ਇਕੱਠ ਹੋਇਆ ਜਿਸ ਨੂੰ 18 ਕੂਣੀਆਂ ਦੇ ਨਾਲ ਵਰਣਨ ਕੀਤਾ। ਇੰਨੀ ਵੱਡੀ ਫੌਜ ਦੀ ਗਿਣਤੀ ਹੈ, ਵਿਦਵਾਨ ਕਹਿੰਦੇ ਨੇ ਵੀ ਚੱਲਦਾ ਖੂਹ ਜਿਹਦੇ ਤੋਂ ਆਪਾਂ ਪਾਣੀ ਪੀਂਦੇ ਹਾਂ, ਉਸ ਖੂਹ ਦੇ ਨੇੜਿਓਂ ਦੀ ਕੋਈ ਫੌਜ ਲੰਘੇ ਅਤੇ ਉਸ ਫੌਜ ਦੇ ਘੋੜਿਆਂ ਦੀਆਂ ਟਾਪਾਂ ਦੇ ਨਾਲ, ਹਾਥੀ ਦੇ ਪੈਰਾਂ ਦੇ ਨਾਲ, ਬੰਦਿਆਂ ਦੇ ਪੈਰਾਂ ਦੇ ਨਾਲ ਜਿਹੜੀ ਮਿੱਟੀ ਉੱਡਦੀ ਹੈ ਨਾ, ਘੱਟਾ ਉੱਡਦਾ, ਉਹ ਮਿੱਟੀ ਦੇ ਨਾਲ ਜੇ ਖੂਹ ਭਰ ਜਾਵੇ ਤਾਂ ਫਿਰ ਗਿਣਤੀ ਹੁੰਦੀ ਹੈ ਵੀ 1 ਕੂਣੀ ਫੌਜ ਇੱਥੋਂ ਲੰਘ ਗਈ ਹੈ। ਇਸ ਤਰ੍ਹਾਂ ਦੀ ਗਿਣਤੀ ਦੀਆਂ 18 ਕੂਣੀਆਂ ਫੌਜ ਜਿਹੜੀ ਹੈ ਕੁਰੂਕਸ਼ੇਤਰ ਦੀ ਧਰਤੀ 'ਤੇ ਇਕੱਠੀ ਹੋਈ ਹੈ। ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਲੱਖਾਂ ਤੋਂ ਵੀ ਗਿਣਤੀ ਕਿਤੇ ਜ਼ਿਆਦਾ ਹੋਵੇਗੀ ਉਹਨਾਂ ਸੂਰਮਿਆਂ ਦੀ, ਜਿਹੜੇ ਆਪੋ ਆਪਣੀਆਂ ਫੌਜਾਂ ਰਾਜਿਆਂ ਦੇ ਸਮੇਤ ਲੈ ਕੇ ਇੱਥੇ ਪਹੁੰਚੇ। 18 ਕੂਣੀਆਂ ਦਾ ਵਰਣਨ ਜਿਹੜਾ ਹੈ ਧਾਰਮਿਕ ਗ੍ਰੰਥਾਂ ਵਿੱਚ ਕੀਤਾ ਹੈ, ਇੰਨੀ ਵੱਡੀ ਫੌਜ ਰਾਜਿਆਂ ਦੇ ਸਮੇਤ ਪਹੁੰਚੀ ਹੈ। ਸ਼੍ਰੀ ਜੁੱਤ ਬਲ ਜੁੱਤ ਲੋਹੇ ਸਨੀ, ਅਤੇ ਕਹਿਣ ਲੱਗੇ ਵੀ ਇਹ ਜਿਹੜੇ ਸਨ ਸ਼ਸਤਰਾਂ ਦੇ ਸਮੇਤ, ਬਲ ਦੇ ਸਮੇਤ ਅਤੇ ਲੋਹੇ ਦੇ ਨਾਲ ਜੜੇ ਹੋਏ ਸੂਰਮੇ, ਜਿਨ੍ਹਾਂ ਨੇ ਲੋਹੇ ਦੀਆਂ ਸੰਜੋਆਂ ਪਹਿਨੀਆਂ ਹੋਈਆਂ, ਪਿੱਠ ਦੇ ਉੱਪਰ ਢਾਲ ਪਹਿਨੀ, ਹੱਥ ਵਿੱਚ ਤਲਵਾਰ ਫੜੀ ਹੋਈ ਹੈ, ਤੀਰਾਂ ਦੇ ਪੱਥੇ ਜਿਨ੍ਹਾਂ ਦੇ ਮੋਢੇ 'ਤੇ ਟੰਗੇ ਹੋਏ, ਤੀਰ ਕਮਾਨ ਜਿਨ੍ਹਾਂ ਨੇ ਹੱਥ ਵਿੱਚ ਫੜੇ ਹੋਏ, ਐਸੇ ਤਿਆਰ ਬਰ ਤਿਆਰ ਸੂਰਮੇ ਹੋਏ ਹਨ। ਕਿਰਿਆ ਕਾਲ ਕੀ ਐਸੀ ਭਈ, ਕਹਿਣ ਲੱਗੇ ਰੱਬ ਨੇ ਇਹੋ ਜਿਹੀ ਕਿਰਿਆ ਕੀਤੀ, ਬਹਾਨਾ ਹੀ ਇਹੋ ਜਿਹਾ ਬਣਾ ਲਿਆ, ਇਹਨਾਂ ਸਾਰਿਆਂ ਦੀ ਮੌਤ ਆਉਣ ਦਾ ਸਮਾਂ ਹੀ ਰੱਬ ਨੇ ਇਹੋ ਜਿਹਾ ਚੁਣਿਆ ਕਿ ਬਹਾਨਾ ਬਣਿਆ ਹੈ। ਲੜਤ ਪਰਸਪਰ ਸਭ ਮਰ ਗਈ, ਅਤੇ 18 ਕੂਣੀਆਂ ਫੌਜ ਕਹਿਣ ਲੱਗੇ ਵੀ ਇੱਥੇ ਗਰਕ ਹੋ ਗਈ, ਮਰ ਗਈ, ਕਿਸੇ ਨੂੰ ਵੀ ਬਚ ਕੇ ਜਾਣ ਦਾ ਮੌਕਾ ਨਹੀਂ ਮਿਲਿਆ। ਕੀ ਹੋਇਆ ਜੇ ਪਾਂਡਵ ਕਿਤੇ 5 ਭਰਾ ਬਚ ਗਏ, ਜਾਂ ਕੀ ਹੋਇਆ ਕਿਤੇ ਥੋੜ੍ਹੇ ਬਹੁਤੇ ਸੂਰਮੇ ਬਚ ਗਏ, ਨਹੀਂ ਤਾਂ ਲੱਖਾਂ ਦੀ ਗਿਣਤੀ ਵਿੱਚ 18 ਕੂਣੀਆਂ ਫੌਜ ਜਿਹੜੀ ਹੈ, ਕੁਰੂਕਸ਼ੇਤਰ ਸ਼ਹਿਰ ਆਪਣੇ ਨੇੜੇ ਹੀ ਹੈ, ਕਹਿਣ ਲੱਗੇ ਸਾਰੇ ਮਰ ਕੇ ਖਪ ਕੇ ਇੱਥੇ ਖਤਮ ਹੋ ਗਏ ਹਨ। ਕਹਾਂ ਮਰਿਓ ਸਹਿਦੇਵ ਸੁਜਾਏ, ਅਤੇ ਕਹਿਣ ਲੱਗੇ ਵੀ ਇਹ ਜਿਹੜਾ ਸਹਿਦੇਵ ਹੈ ਨਾ ਜਰਾਸੰਧ ਦਾ ਪੁੱਤਰ, ਇਹ ਵੀ ਇੱਥੇ ਹੀ ਮਰਿਆ ਸੀ ਆ ਕੇ, ਜਦੋਂ ਕੌਰਵਾਂ ਅਤੇ ਪਾਂਡਵਾਂ ਦਾ ਜੰਗ ਹੋਣ ਲੱਗਾ ਅਤੇ ਇਹ ਪਾਂਡਵਾਂ ਦੇ ਵਾਲੇ ਪਾਸੇ ਆ ਗਿਆ ਉਹਨਾਂ ਦੀ ਮਦਦ ਕਰਨ ਵਾਸਤੇ ਆਪਣੀ ਵੱਡੀ ਫੌਜ ਲੈ ਕੇ, ਅਤੇ ਕਹਿਣ ਲੱਗੇ ਇਸ ਤਰ੍ਹਾਂ ਮਹਾਂਭਾਰਤ ਦੇ ਜੰਗ ਵਿੱਚ ਜਰਾਸੰਧ ਦਾ ਪੁੱਤਰ ਜੰਗ ਕਰਦਾ ਮਰਿਆ ਹੈ। ਇਸੀ ਦੇਸ਼ ਕੋ ਭੂਪ ਕਹਾਏ, ਅਤੇ ਕਹਿਣ ਲੱਗੇ ਇਸੇ ਤਰ੍ਹਾਂ ਸਤਿਗੁਰੂ ਦੱਸਦੇ ਪਏ ਵੀ ਉਹ ਜਿਹੜਾ ਜਰਾਸੰਧ ਦਾ ਪੁੱਤਰ ਸੀ ਨਾ ਸਹਿਦੇਵ ਭਾਈ ਪਿਆਰਿਓ, ਇਸੇ ਦੇਸ਼ ਦਾ ਰਾਜਾ ਸੀ ਜਿਸ ਸ਼ਹਿਰ ਵਿੱਚ ਅੱਜ ਆਪਾਂ ਆ ਕੇ ਬੈਠੇ ਹਾਂ, ਜਿਸ ਪਟਨਾ ਸਾਹਿਬ ਸ਼ਹਿਰ ਵਿੱਚ ਬੈਠੇ ਹਾਂ, ਇਸੇ ਸ਼ਹਿਰ ਦਾ ਉਹ ਰਾਜਾ ਹੈ। ਅਪਰ ਕਹਾਂ ਲੱਗ ਗਿਣਤੀ ਕਰੀਏ, ਹੋਰ ਕਿੱਥੋਂ ਤਾਂ ਗਿਣਤੀ ਕਰਨਾ ਕਰੀਏ, ਅਨਕ ਨਿਰਪਤ ਕੇ ਕੌਣ ਉਚਰੀਏ, ਕਹਿਣ ਲੱਗੇ ਵੀ ਭੇ ਕੌਣ ਉਚਰੀਏ, ਕਿੰਨੇ ਕੁ ਰਾਜੇ ਹੋਏ ਗਿਣਤੀ ਨਹੀਂ ਕੀਤੀ ਜਾ ਸਕਦੀ। ਕੋਈ ਵੀ ਕਵੀ, ਕੋਈ ਵੀ ਵਿਦਵਾਨ, ਕੋਈ ਵੀ ਇਤਿਹਾਸਕਾਰ ਗਿਣਤੀ ਨਹੀਂ ਦੱਸ ਸਕਦਾ ਵੀ ਕੁਰੂਕਸ਼ੇਤਰ ਦੀ ਧਰਤੀ 'ਤੇ ਰਾਜੇ ਕਿੰਨੇ ਮਰੇ ਨੇ। ਫੌਜ ਦੀ ਗਿਣਤੀ ਕਰਨੀ ਤਾਂ ਦੂਰ ਦੀ ਗੱਲ ਹੈ, ਉੱਥੇ ਤਾਂ ਰਾਜਿਆਂ ਦੀ ਗਿਣਤੀ ਕੋਈ ਨਹੀਂ ਵੀ ਕਿੰਨੇ ਮਰੇ ਨੇ। ਗੁਰਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ, 12 ਯੋਜਨ ਛਤਰ ਚੱਲੇ ਥਾ ਦੇਹੀ ਗਿਰਜ ਨਾ ਖਾਈ, ਇਹ ਭਗਤਾਂ ਦੀ ਬਾਣੀ ਦਾ ਬਚਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। 12 ਯੋਜਨ ਜਿਹੜਾ ਹੈ ਨਾ, ਵਿਦਵਾਨਾਂ ਨੇ 48 ਮੀਲ ਮੰਨਿਆ, 12 ਯੋਜਨ ਨੂੰ 48, 1 ਯੋਜਨ ਵਿੱਚ ਕਹਿੰਦੇ 4 ਮੀਲ ਹੁੰਦੇ ਨੇ,
वैसे तो गिनती वखो वखरी है, पर मोटा जिहा हिसाब आ भी 48 मील का वह समा बन जाता है, सफ़र बन जाता है। तो जदों कौरवों के वलों लड़द्या होया धर्मपुत्र जख्मी हो गए सन, तीरां दी सेजा ते पए सन, उहदा पता लैण वास्ते उहदा हाल पुछण वास्ते कहिंदे दुर्योधन ने जाना सी। ते जदों निकल लगा ना अपनी जंग दे तंबू दे विचों बाहर पता लैण वास्ते, वो जिहड़ा रकबा विद्वान कहिंदे भी 48 कोह दा बनदा सीगा, 48 मील दा जिथे वह फटड़ हो के पिया सी ते जिथों चल के जाना सी। ते जदों दुर्योधन बाहर निकल के तुरन लगा ते धुप सी बहुत, सूरज चमकदा पिया, ते राजिआं ने सोचिआ भी साडा राजा इहनू धुप लगेगी ते उहनां हाथ विच छत्र फड़ लै, छत्र फड़ के ते लैन ला ली, कतार बना के खड़ गए दोनां पासे, उधर भी राजे ते सारे राजिआं ने हाथ विच छत्र फड़िआ ते विचों दी दुर्योधन ने लंघ के जाणा पता लैण वास्ते। ते कहन लगे इन्ने राजिआं दी गिनती कर लो भी 48 मील तक किन्ने राजे लैन ला के खलोते होणगे ते किन्नी गिनती होवेगी, इन्ने राजे उहदे अधीन सन, इन्ने राजिआं तो उत्ते उहदा हुक्म चलदा सी, पर इन्ने राजिआं ते हुक्म चलाउण वाले दे देह नूं शरीर नूं महाराज कहन लगे इल्लां ने भी नहीं खाधा, कावां ने नहीं खाधा। उहनूं हंकारी जाण के भी इन्ना हंकारी है, अपनी सकी भाभी दे बस्तर लाउण दा हुक्म इस राजे ने दित्ता है, इहो जिहे पापी दे शरीर नूं खाणा नहीं है। कहन लगे वो राजे जिहड़े अधीन कीते सन उहनां दी गिनती इन्नी है भी 48 मील तक वो राजे छत्र लै के लैन ला के खड़ गए सन, ते किन्ने होणगे। इत्थे विद्वान कह रहे ने अपना वचन दसदे पए, इतिहासकार कहिंदे ने भी फौजां दी गिनती ते करनी दूर दी गल है, नहीं कर सकदा इत्थे, ते राजिआं दी गिनती कोई नहीं भी राजे किन्ने मरे जंग दे विच जां किन्ने फौजां लै के आए, कोई गिनती नहीं है। जरा संत जो मुख पए हैं, जेड़ा जरा संत जा जरा संत वर्गे मुख होए हन, निकट काल में कह सो दयो है, कहन लगे भी नेड़े दे समय भाव द्वापर विच असां ने कह दिता है भी जरा संत वर्गे राजे भी द्वापर दे विच मर गए, उन्हां दे पुत्र सहदेव वर्गे भी जंग करके कुरुक्षेत्र विच मरे हन। श्री गुजरी को प्रात कृपा, कहन लगे सारे बचन जेड़े ने इतिहास विच आए ने शास्त्रां दे विच आए भी किवें जंग होया, ते ए संगतां नूं सरवण कराउण वास्ते तुहाडी जानकारी वास्ते इत्थे बचन लिखिआ भी उस जंग विच किहड़े किहड़े राजे मरे ते पटने विच किस राजे दा राज सी, उहदा अपना अंत किवें होया, उहदे पुत्तर दा अंत किवें होया, इतिहास आपां नूं सरवण करवाया। ते अगला बचन आ गया, कहन लगे माता साहिब माता गुजरी जी जिहड़े सन उहनां दे भरा दा नाम किरपाल चंद है, इतिहास विच बचन आउंदा मामा किरपाल चंद किहा जांदा सी, गुरु गोबिंद सिंह महाराज जीआं दे मामा जी का नाम किरपाल चंद है जो माता गुजरी जीआं दे भरा लगते हैं। इतिहादक सिख अपर विसार, इतिहादक कई सिख महाराज दे कोल बैठे, सुन प्रसंग को उरख रखे, सारा इतिहास सुन के सिख बड़े खुश होए हन, रहन लगे गुरु साहिब सुभाव, सतगुरु पातशाह जी सुभावक ही हुण पटना साहिब रहन लगे हन। पटना नगर जो बसा बिलंद, पटना नगर बहुत वड्डा है, विद्वान कहिंदे ने 500 तो वध ते इहदे दरवाजे ही सन जिहड़े शहर दे विच लै के जांदे सन, उन्हां दरवाजिआं दी गिनती 500 तो भी वध है, इन्ना वड्डा शहर कई सैकड़े मीलां विच फैलिया होया है। वणज करे धनमान, बड़े बड़े धन वाले सेठ जिहड़े ने ना वह वणज करदे व्यापार करदे हन, गुर के सिख आन कर होए, ते कई इत्थे वड्डे वड्डे सेठ मायाधारी व्यक्ति जिहड़े ने गुरु दे सिख बणे हन। अभी मत को प्राप्त नर सोए, कहिण लगे भी इस तरहां गुरु दी मत दे मुताबक इन्हां ने फिर मन बांछित फल जिहड़े ने गुरु पातशाह कोलों प्राप्त कीते हन, दर्शन करे उपायन अर्पे, सतगुरां दे अगे भेटा रख रख के राजे जिहड़े ने महाराज साहिब जीआं नूं मत्था टेकदे हन, वर कोले ही शराप ते डरपे, सतगुरां दे कोलों वर प्राप्त करदे ते डरदे ने भी महाराज किते कोई शराप दा वचन ना कह देना करना, को प्राप्त होए सतनाम, किसे नूं गुरु दे कोलों सतनाम दी प्राप्ति हो रही है, वाहिगुरु मंत्र किसे नूं प्राप्त हो रहा है, ओ जाच प्रिय पुत्रन
ਧਾਮ। ਜੇ ਕੋਈ ਮੰਗਦਾ ਪਿਆ ਮਹਾਰਾਜ ਜੀਆਂ ਦੇ ਕੋਲੋਂ ਕਿ ਪਾਤਸ਼ਾਹ ਜੀ ਮੇਰੇ ਘਰ ਵਿੱਚ ਪੁੱਤਰ ਦੀ ਪ੍ਰਾਪਤੀ ਹੋਵੇ, ਸਤਿਗੁਰਾਂ ਦੇ ਅੱਗੇ ਫਰਿਆਦਾ ਹੁੰਦੀਆਂ ਹਨ। ਤਨ ਅਰੋਗ ਕੋ ਚਾਹਤ ਕੋਈ, ਕੋਈ ਚਾਹੁੰਦਾ ਮਹਾਰਾਜ ਕਿਰਪਾ ਕਰੋ ਮੇਰਾ ਸਰੀਰ ਅਰੋਗ ਹੋ ਜਾਵੇ, ਜਿਹੜੀ ਬਿਮਾਰੀ ਲੱਗੀ ਹੈ ਬੜੇ ਇਲਾਜ ਕਰਾਏ ਵੈਦ ਹਕੀਮ ਦੇ ਕੋਲੋਂ, ਮੈਂ ਠੀਕ ਨਹੀਂ ਹੋਇਆ, ਆਪ ਜੀ ਕਿਰਪਾ ਕਰਕੇ ਮੇਰਾ ਰੋਗ ਦੂਰ ਕਰ ਦਿਓ। ਕੇਤਕ ਲਛਮੀ ਕੋ ਵਰਲੇ, ਕਈ ਆ ਕੇ ਮੰਗਦੇ ਮਹਾਰਾਜ ਮਾਇਆ ਦੀ ਬੜੀ ਕਮੀ ਹੈ, ਕਿਰਪਾ ਕਰਕੇ ਵਰ ਦਿਓ ਵੀ ਮਾਇਆ ਬਹੁਤੀ ਆ ਜਾਵੇ, ਧਨ ਆ ਜਾਵੇ। ਮਾਇਆ ਮੰਗਣ ਵਾਲੇ ਵੀ ਬੜੇ ਨੇ ਗੁਰੂ ਦੇ ਕੋਲ ਆਉਂਦੇ, ਕਈ ਆ ਕੇ ਮਾਇਆ ਦਾ ਦਾਨ ਮੰਗਦੇ ਹਨ। ਉਹ ਜਾਚਾ ਗੁਰ ਤੇ ਚਿੱਤ ਲਾਈ, ਤੇ ਕੋਈ ਇਹ ਮੰਗਦਾ ਮਹਾਰਾਜ ਪਦਾਰਥ ਨਹੀਂ ਚਾਹੀਦੇ ਮੈਨੂੰ, ਵਾਰ ਇਹ ਦਿਓ ਵੀ ਮੇਰਾ ਚਿੱਤ ਜਿਹੜਾ ਨਾ ਵਾਹਿਗੁਰੂ ਸਿਮਰਨ ਵਿੱਚ ਲੱਗਾ ਰਹੇ, ਮੇਰਾ ਚਿੱਤ ਪਰਮੇਸ਼ਰ ਨਾਲ ਜੁੜ ਜਾਵੇ, ਮੈਨੂੰ ਇਹ ਵਰ ਦਿਓ। ਤੁਹਾਡੇ ਵਰ ਤੋਂ ਬਿਨਾਂ ਮਹਾਰਾਜ ਮਨ ਨਹੀਂ ਜੁੜ ਸਕਦਾ। ਜਿੱਥੇ ਦੁਨੀਆਂ ਦੇ ਲੋਕ ਮਾਇਆ ਮੰਗਦੇ, ਸਰੀਰ ਅਰੋਗ ਮੰਗਦੇ, ਕੋਈ ਪੁੱਤਰ ਮੰਗਦਾ, ਕੋਈ ਇਸੇ ਤਰ੍ਹਾਂ ਵਪਾਰ ਕਾਰੋਬਾਰ ਮੰਗਦਾ, ਉੱਥੇ ਕਈ ਇਹ ਵੀ ਆ ਕੇ ਮੰਗਦੇ ਨੇ ਮਹਾਰਾਜ ਮੇਰਾ ਚਿੱਤ ਤੁਹਾਡੇ ਚਰਨਾਂ ਨਾਲ ਜੁੜਿਆ ਰਹੇ, ਇਹ ਮੇਰੇ 'ਤੇ ਕਿਰਪਾ ਕਰੋ। ਅੰਤਕਾਲ ਮੈਂ ਹੋਏ ਸਹਾਈ, ਅਤੇ ਕੁਝ ਆ ਕੇ ਮੰਗਦੇ ਮਹਾਰਾਜ ਜਦੋਂ ਮੈਂ ਸਰੀਰ ਛੱਡ ਕੇ ਦੁਨੀਆਂ ਤੋਂ ਜਾਵਾਂ, ਮੈਨੂੰ ਜਾਮਨਾ ਵੇਖਣੇ ਪੈਣ, ਮੈਨੂੰ ਅੰਤ ਵੇਲੇ ਵੀ ਤੁਹਾਡਾ ਹੀ ਦਿਦਾਰਾ ਪ੍ਰਾਪਤ ਹੋਵੇ, ਦਰਸ਼ਨ ਪ੍ਰਾਪਤ ਹੋਣ, ਮੈਂ ਤੁਹਾਡੇ ਚਰਨਾਂ ਵਿੱਚ ਸਮਾ ਜਾਵਾਂ। ਕੁਝ ਸਿੱਖ ਇਹ ਦਾਤਾ ਮੰਗਦੇ ਹਨ, ਉਹ ਦਸੌਂਦ ਕੋ ਦੇ ਕਮਾਏ, ਕੋਈ ਆ ਕੇ ਮਹਾਰਾਜ ਨੂੰ ਦਸਵੰਧ ਆਪਣੀ ਕਮਾਈ ਦੇ ਵਿੱਚੋਂ ਲਿਆ ਕੇ ਭੇਟ ਕਰਦੇ। ਜੇ ਕੋਈ 100 ਰੁਪਈਆ ਕਮਾ ਲੈਂਦਾ ਤੇ 10 ਰੁਪਈਏ ਲਿਆ ਕੇ ਮਹਾਰਾਜ ਨੂੰ ਭੇਟ ਕਰਦਾ ਹੈ। ਬਣੇ ਪਦਾਰਥ ਸਭ ਸੁਖਦਾਈ, ਇਸ ਤਰ੍ਹਾਂ ਕਹਿਣ ਲੱਗੇ ਵੀ ਜਿਹੜੇ ਪਦਾਰਥ ਨੇ ਮੇਰੇ ਸੁਖਦਾਈ, ਮੈਨੂੰ ਬੰਨ ਇਸ ਤਰ੍ਹਾਂ ਦਸਵੰਧ ਦਿੰਦੇ ਹਨ। ਕਰਹਿ ਨਿਤਾ ਪ੍ਰਤ ਦਰਸ਼ਨ ਕੋਏ, ਕੁਝ ਆ ਕੇ ਮਹਾਰਾਜ ਦੇ ਰੋਜ਼ ਦਰਸ਼ਨ ਕਰਦੇ ਹਨ। ਉਹ ਆਵਤ ਜਬ ਕਾਰਜ ਹੋਏ, ਤੇ ਕਈ ਉਦੋਂ ਆਉਂਦੇ, ਮਤਲਬ ਵੀ ਲੋਕ ਦੋ ਤਰ੍ਹਾਂ ਦੇ ਲੋਕ ਨੇ ਨਾ, ਕੁਝ ਤੇ ਆਉਂਦੇ ਵੀ ਰੋਜ਼ ਦਰਸ਼ਨ ਕਰਨੇ ਭਾਵਨਾ ਨਾਲ ਕਰਦੇ, ਕੁਝ ਉਦੋਂ ਆਉਂਦੇ ਨੇ ਵੀ ਅੱਜ ਮੰਗਣਾ ਹੈ ਮਹਾਰਾਜ ਦੇ ਕੋਲ, ਅੱਜ ਲੋੜ ਪੈ ਗਈ ਹੈ ਫਲਾਣੀ ਚੀਜ਼ ਮੰਗਣੀ ਹੈ, ਚਲੋ ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਚੱਲੀਏ, ਅਤੇ ਫਿਰ ਬੜਾ ਨੰਗੇ ਪੈਰੀ ਦੌੜਨਗੇ 40 ਦਿਨ ਦਾ ਰੱਖ ਕੇ ਜਾ ਵੀ ਮੈਂ 40 ਦਿਨ ਮੱਥਾ ਟੇਕਣਾ। ਮੱਥਾ ਗੁਰੂ ਨਹੀਂ ਨਾ ਟੇਕਣਾ, ਮੱਥਾ ਟੇਕਣਾ 40 ਦਿਨ ਉਸ ਪਦਾਰਥ ਨੂੰ ਜਿਹਦੇ ਵਾਸਤੇ ਆਉਂਦਾ ਪਿਆ। ਫਿਰ ਬੜਾ ਨੇਮ ਹੈ, ਅੰਮ੍ਰਿਤ ਵੇਲੇ ਉੱਠ ਵੀ ਪਵੇਗਾ, ਫਿਰ ਠੰਡ ਵੀ ਨਹੀਂ ਲੱਗਦੀ, ਗਰਮੀ ਵੀ ਨਹੀਂ ਲੱਗਦੀ, ਭੱਜਾ ਆਉਂਦਾ। ਪਰ ਜਦੋਂ ਕੰਮ ਪੂਰਾ ਹੋ ਗਿਆ, ਫਿਰ ਗੁਰੂ ਵੀ ਬਗਾਨਾ, ਸਾਰੇ ਪਰਾਏ ਫਿਰ ਨਹੀਂ ਚੇਤਾ ਆਉਂਦਾ। ਕਹਿੰਦੇ ਗੁਰੂ ਤੇਗ ਬਹਾਦਰ ਕੋਲ ਵੀ ਇਹੋ ਜਿਹੇ ਲੋਕ ਆਉਂਦੇ, ਕੋਈ ਤਾਂ ਆਉਂਦੇ ਰੋਜ਼ ਵੀ ਮਹਾਰਾਜ ਦੇ ਦਰਸ਼ਨ ਕਰਨੇ, ਬਚਨ ਸਰਵਣ ਕਰਨੇ, ਅਤੇ ਕੁਝ ਮੇਰੇ ਵਰਗੇ ਮਤਲਬ ਵੀ ਆਉਂਦੇ ਨੇ ਵੀ ਮਤਬਲ ਪੈ ਗਿਆ, ਕੰਮ ਪੈ ਗਿਆ, ਅਤੇ ਚਲੋ ਗੁਰੂ ਕੋਲ ਚੱਲੀਏ, ਉਹਨਾਂ ਕੋਲੋਂ ਮਤਲਬ ਪੂਰਾ ਕਰਕੇ ਆਈਏ। ਕੰਮ ਭਰੈ ਤੈ ਸਿਮਰੀਐ, ਕਈਆਂ ਲੋਕਾਂ ਨੂੰ ਰੱਬ ਕੰਮ 'ਤੇ ਪੈਣ 'ਤੇ ਚੇਤੇ ਆਉਂਦਾ, ਕੰਮ ਪੈ ਗਿਆ ਗੁਰੂ ਚੇਤੇ ਆ ਗਿਆ, ਸ਼ਰਧਾ ਬਣ ਗਈ, ਭਰੋਸਾ ਬਣ ਗਿਆ, ਪਾਠ ਵੀ ਕਰਦੇ, ਫਿਰ ਨਿਤਨੇਮ ਵੀ ਕਰਦੇ, ਅਤੇ ਜਦੋਂ ਕੰਮ ਨਿਕਲ ਗਿਆ ਫਿਰ ਕਿਹੜਾ ਗੁਰੂ ਅਤੇ ਕਿਹੜੀ ਮਰਿਆਦਾ, ਫਿਰ ਸਭ ਕੁਝ ਭਾਰ ਲੱਗਣ ਲੱਗ ਪੈਂਦਾ। ਸਤਿਗੁਰੂ ਪਾਤਸ਼ਾਹ ਦੇ ਕੋਲ ਐਸੇ ਲੋਕ ਆ ਰਹੇ ਨੇ, ਕੁਝ ਮਤਲਬ ਕਰਕੇ ਆ ਰਹੇ ਨੇ, ਕੁਝ ਰੋਜ਼ਾਨਾ ਆਉਂਦੇ ਹਨ। ਗੁਰ ਘਰ ਕੀ ਸੇਵਾ ਸਭ ਭਾਂਤੀ, ਅਤੇ ਗੁਰੂ ਘਰ ਦੀ ਸੇਵਾ ਕੁਝ ਕਰਨ ਵਾਲੇ ਗੁਰੂ ਕੇ ਸਿੱਖ, ਕੋਈ ਲੰਗਰਾਂ ਦੇ ਵਿੱਚ ਬਰਤਨ ਮਾਂਜਦਾ ਪਿਆ, ਕੋਈ ਭੋਜਨ ਤਿਆਰ ਕਰਦਾ ਪਿਆ, ਕੋਈ ਵਰਤਾਉਂਦਾ ਪਿਆ ਹੈ। ਕਰਹਿ ਪ੍ਰੀਤ ਸੋ ਦਿਨ ਅਰ ਰਾਤ, ਇਸ ਤਰ੍ਹਾਂ ਕਹਿਣ ਲੱਗੇ ਵੀ ਦਿਨੇ ਅਤੇ ਰਾਤ ਬੜੀ ਪ੍ਰੀਤੀ ਦੇ ਨਾਲ, ਬੜੇ ਪ੍ਰੇਮ ਦੇ ਨਾਲ ਗੁਰੂ ਕੀਆਂ ਸੰਗਤਾਂ ਸਿੱਖ ਸੇਵਾ ਕਰਦੇ ਹਨ। ਹੋਰ ਪਟਨੇ ਮੈਂ ਇਸੇ ਪ੍ਰਕਾਰ, ਕਹਿਣ ਲੱਗੇ ਵੀ ਭਾਈ ਇਹ ਪਟਨੇ ਸ਼ਹਿਰ ਦੀ ਕਥਾ ਪ੍ਰਸੰਗ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉੱਥੇ ਵਰਤਾ ਰਹੇ, ਤੁਹਾਨੂੰ ਸਰਵਣ ਕਰਵਾਏ ਹਨ। ਕਿਤਕ ਦਿਓ ਸੁਗੁਰ ਬਸੇ ਉਦਾਰ, ਕੁਝ ਦਿਨ ਮਹਾਰਾਜ ਜੀ ਜਿਹੜੇ ਬੜੇ ਵੱਡੇ ਦਾਤੇ ਨੇ ਇਸ ਪਟਨਾ ਸਾਹਿਬ ਦੀ ਧਰਤੀ 'ਤੇ ਪਾਤਸ਼ਾਹ ਵਾਸਾ ਰੱਖਦੇ ਹਨ। ਵੱਡੇ ਭਾਗ ਜਾਗੇ ਜਿਨ ਕੇਰੇ, ਜਿਨ੍ਹਾਂ ਲੋਕਾਂ ਦੇ ਵੱਡੇ ਭਾਗ ਜਾਗੇ ਨੇ, ਵੱਡੇ ਕਰਮਾਂ ਵਾਲੇ, ਵੱਡੇ ਭਾਗਾਂ ਵਾਲੇ ਜਿਹੜੇ ਗੁਰਮੁਖ ਹਨ, ਸੇਵੈ ਗੁਰ ਪਗ ਹੋਏ ਕਰਨੇ, ਉਹ ਫਿਰ ਨੇੜੇ ਹੋ ਕੇ ਬੜੀ ਸ਼ਰਧਾ ਦੇ ਨਾਲ ਗੁਰੂ ਦੇ ਚਰਨਾਂ ਦੀ ਸੇਵਾ ਕਰਦੇ, ਸੰਗਤ ਦੀ ਸੇਵਾ ਕਰਦੇ, ਨਾਮ ਜਪਦੇ, ਕਥਾ ਕੀਰਤਨ ਸਰਵਣ ਕਰਦੇ, ਦੀਵਾਨ ਦੇ ਵਿੱਚ ਬੈਠਦੇ, ਪਰ ਬੈਠਦੇ ਉਹ ਨੇ ਆ ਕੇ ਜਿਨ੍ਹਾਂ ਦੇ ਭਾਗ ਵੱਡੇ ਜਾਗ ਪੈਣ, ਜਿਨ੍ਹਾਂ 'ਤੇ ਕਿਰਪਾ ਹੋਈ ਹੈ। ਜਨਮ ਮਰਨ ਬੰਧਨ ਤਿਨ ਖੋਏ, ਕਹਿਣ ਲੱਗੇ ਵੀ ਉਹਨਾਂ ਨੇ ਜੰਮਣ ਦੇ ਮਰਨ ਦੇ ਜਿੰਨੇ ਬੰਧਨ ਪਏ ਹੋਏ ਨੇ, ਬੰਧਨ ਗੁਰੂ ਕਿਰਪਾ ਕਰਕੇ ਖੋਲ੍ਹ ਦਿੰਦਾ ਹੈ। ਸੋ ਸਤਿਗੁਰੂ ਐਸੇ ਸਮਰੱਥ ਨੇ, ਸਤਿਗੁਰ ਸਿੱਖ ਕਹਿ ਬੰਧਨ ਕੱਟੇ, ਬੰਧਨ ਉਹਦੇ ਕੱਟੇ ਜਾਣਗੇ ਜਿਹੜਾ ਗੁਰੂ ਦਾ ਸਿੱਖ ਬਣੇਗਾ। ਜਿੰਨਾ ਚਿਰ ਅਸੀਂ ਗੁਰੂ ਦੇ ਸਿੱਖ ਨਹੀਂ ਨਾ ਬਣਦੇ, ਬਲ ਛਲ ਕਰਦੇ ਹਾਂ, ਬੜੇ ਚਲਾਕ ਬਣਦੇ ਹਾਂ, ਤਾਂ ਪਰਮੇਸ਼ੁਰ ਸਾਡੇ ਨਾਲੋਂ ਵੀ ਕਿਤੇ ਗਾਂਹ ਹੈ। ਉਹਨੇ ਸਾਨੂੰ ਪੈਦਾ ਕੀਤਾ ਹੈ, ਜਿੰਨੇ ਅਸੀਂ ਚਲਾਕ ਹਾਂ, ਰੱਬ ਸਾਡੇ ਤੋਂ ਵੀ ਕਿਤੇ ਬੜਾ ਵੱਡਾ ਚਲਾਕ ਹੈ, ਅਤੇ ਅਸੀਂ ਉੱਤੋਂ ਉੱਤੋਂ ਗੁਰੂ ਦੇ ਸਿੱਖ ਬਣਦੇ ਹਾਂ, ਗੁਰੂ ਵੀ ਸਾਡੇ ਨਾਲ ਫਿਰ ਉੱਤੋਂ ਉੱਤੋਂ ਹੀ ਪਿਆਰ ਕਰ ਛੱਡਦਾ। ਪਰ ਜਿਹੜਾ ਅਸਲੀ ਤੌਰ 'ਤੇ ਸਿੱਖ ਬਣੇਗਾ ਨਾ, ਸਤਿਗੁਰ ਸਿੱਖ ਕਹਿ ਬੰਧਨ ਕੱਟ ਹੈ, ਜਿਹੜਾ ਅਸਲੀ ਗੁਰੂ ਦਾ ਸਿੱਖ ਬਣੇਗਾ ਅੰਦਰੋਂ, ਫਿਰ ਬੰਧਨ ਵੀ ਉਹਦੇ ਹੀ ਕੱਟੇ ਜਾਣਗੇ, ਬਾਕੀਆਂ ਨੂੰ ਪ੍ਰਾਪਤੀ ਨਹੀਂ ਹੈ। ਕਹਿਣ ਲੱਗੇ
ਕਿ ਇਸੇ ਤਰ੍ਹਾਂ ਜਨਮ ਮਰਨ ਬੰਧਨ ਤਿੰਨ ਖੋਏ ਜਿਹੜਾ ਗੁਰੂ ਦਾ ਬਣ ਗਿਆ ਅਸਲੀ ਤੌਰ 'ਤੇ ਮਨ ਕਰਕੇ ਬਾਹਰੋਂ ਨਹੀਂ ਜਿਹੜਾ ਅੰਦਰੋਂ ਸਿੱਖ ਬਣ ਗਿਆ ਮਹਾਰਾਜ ਨੇ ਉਹਦੇ ਬੰਧਨ ਕੱਟ ਦਿੱਤੇ ਹਨ ਗੁਰ ਕਿਰਪਾ ਤੇ ਮੁਕਤ ਸੋ ਹੋਏ ਗੁਰੂ ਦੀ ਕਿਰਪਾ ਦੇ ਨਾਲ ਉਹ ਜਿਹੜੇ ਗੁਰਮੁਖ ਨੇ ਮੁਕਤ ਹੋ ਗਿਆ ਕਿਉਂਕਿ ਮੁਕਤੀ ਜਿਹੜੀ ਹੈ ਨਾ ਗੁਰੂ ਦੇ ਕੋਲ ਹੈ ਗੁਰੂ ਤੋਂ ਬਿਨਾਂ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ ਮਹਾਰਾਜ ਸਾਹਿਬ ਜੀਆਂ ਦਾ ਬਚਨ ਆਪਾਂ ਪੜ੍ਹਦੇ ਹਾਂ ਕਹਿਣ ਲੱਗੇ ਮੁਕਤੀ ਸਤਿਗੁਰੂ ਬਖਸ਼ਿਸ਼ ਕਰਦੇ ਰਹਿਮਤ ਕਰਦੇ ਸੋ ਮੁਕਤੀ ਦੇਣ ਵਾਲੇ ਮਹਾਰਾਜ ਸਾਹਿਬ ਜੀ ਹਨ ਜਿਨ੍ਹਾਂ ਦੇ ਕੋਲੋਂ ਮੁਕਤੀ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ ਹਨ ਐਸੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਵਾਲੇ ਜਿਹੜਾ ਸੇਵਾ ਕਰੇਗਾ ਮੁਕਤੀ ਨੂੰ ਪ੍ਰਾਪਤ ਹੁੰਦਾ ਹੈ ਰਚਿਓ ਨਿਖਾਲਸ ਖਲਕ ਤੇ ਪੰਥ ਖਾਲਸਾ ਸੁਧ ਸੋ ਇੱਥੇ ਜਿਹੜੀ 11ਵੀਂ ਰਾਸ ਹੈ ਸੰਪੂਰਨ ਹੋਈ ਹੈ 12ਵੀਂ ਰਾਸ ਪ੍ਰਾਰੰਭ ਹੋਈ ਹੈ ਕਵੀ ਸੰਤੋਖ ਸਿੰਘ ਜੀ ਇਤਿਹਾਸ ਲਿਖਣ ਤੋਂ ਪਹਿਲਾਂ 10ਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਇੱਥੇ ਮੰਗਲ ਕਰਦੇ ਨੇ ਮੰਗਲਾਚਰਨ ਕਰਦੇ ਵੀ ਪਾਤਸ਼ਾਹ ਜੀ ਤੁਹਾਡਾ ਮੈਂ ਇਤਿਹਾਸ ਲਿਖਣ ਲੱਗਾ ਹਾਂ ਪਹਿਲਾਂ ਤੁਹਾਡੇ ਚਰਨਾਂ 'ਤੇ ਨਮਸਕਾਰ ਕਰਦਾ ਕਹਿਣ ਲੱਗੇ ਰਚਿਓ ਨਿਖਾਲਸ ਖਲਕ ਤੇ ਪੰਥ ਖਾਲਸਾ ਸੁਧ ਸਤਿਗੁਰੂ 10ਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਸ਼ੁੱਧ ਖਾਲਸਾ ਪੰਥ ਉਚਾਰਿਆ ਖਾਲਸ ਨਾਮ ਸ਼ੁੱਧ ਦਾ ਹੀ ਹੈ ਜਿਹਦੇ ਵਿੱਚ ਮਿਲਾਵਟ ਕੋਈ ਨਾ ਹੋਵੇ ਜਿਹਦੇ ਵਿੱਚ ਭੇਦ ਭਰਮ ਕੋਈ ਨਾ ਹੋਵੇ ਭੇਦ ਭਰਮ ਤੇ ਰਹਿ ਨਿਆਰਾ ਜਿਹੜਾ ਭੇਦ ਤੋਂ ਭਰਮ ਤੋਂ ਨਿਆਰਾ ਰਵੇ ਅਸੰਗ ਰਵੇ ਜਿਹਦੇ ਵਿੱਚ ਮਿਲਾਵਟ ਕੋਈ ਨਾ ਹੋਵੇ ਉਹਨੂੰ ਖਾਲਸ ਆਖਿਆ ਜਾਂਦਾ ਸੋ ਗੁਰੂ ਪਾਤਸ਼ਾਹ 10ਵੇਂ ਮਹਾਰਾਜ ਜੀਆਂ ਨੇ ਇਸ ਖਲਕਤ ਤੋਂ ਬਹੁਤ ਹੀ ਖਾਲਸਾ ਸ਼ੁੱਧ ਖਾਲਸਾ ਪੰਥ ਮਹਾਰਾਜ ਜੀਆਂ ਨੇ ਰਚਨਾ ਕੀਤਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਹੱਥ ਰਿਪ ਕ੍ਰੋਧ ਤਜੁੱਧ ਅਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕ੍ਰੋਧ ਵਿੱਚ ਭਾਵ ਕੇ ਵੀਰ ਰਸ ਵਿੱਚ ਆ ਕੇ ਦੁਸ਼ਮਣਾਂ ਨੂੰ ਨਾਸ ਕਰਨ ਵਾਲੇ ਨੇ 10ਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਕਿਸੇ ਧਰਮ ਦੇ ਨਾਲ ਵੈਰ ਨਹੀਂ ਹੈ ਜਾਂ ਕਿਸੇ ਧਾਰਮਿਕ ਵਿਅਕਤੀ ਨਾਲ ਵੈਰ ਨਹੀਂ ਹੈ ਜੇ ਵੈਰ ਹੈ ਜਿਹੜੇ ਧਰਮ ਨੂੰ ਪਿੱਠ ਦੇਣ ਵਾਲੇ ਪਾਪੀ ਨੇ ਉਹਨਾਂ ਦੇ ਨਾਲ ਵੈਰ ਹੈ ਬਚਨ ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚੋਂ ਕਿ ਮੁਸਲਮਾਨਾਂ ਨੇ ਕੁਰਾਨ ਜਿਹੜੀ ਸੀ ਅਨੰਦਪੁਰ ਸਾਹਿਬ ਭੇਜੀ ਸੀ ਮਹਾਰਾਜ ਦੇ ਕੋਲ ਇਹ ਸਾਡਾ ਧਾਰਮਿਕ ਗ੍ਰੰਥ ਅਸੀਂ ਸਹੁੰ ਖਾਂਦੇ ਹਾਂ ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ ਮਹਾਰਾਜ ਨੇ ਕੁਰਾਨ 'ਤੇ ਵਾਰ ਨਹੀਂ ਕੀਤਾ ਜਾਂ ਕੁਰਾਨ ਮੰਨਣ ਵਾਲਿਆਂ 'ਤੇ ਵਾਰ ਨਹੀਂ ਕੀਤਾ ਜਿਹਦੇ 'ਤੇ ਵਾਰ ਹੋਇਆ ਉਹ ਵਾਰ ਉਹਦੇ 'ਤੇ ਹੋਇਆ ਸੀ ਜਿਹਨੇ ਕੁਰਾਨ ਦੀ ਸਹੁੰ 'ਤੇ ਖਾਧੀ ਪਰ ਕੁਰਾਨ ਨੂੰ ਮੰਨਿਆ ਕੋਈ ਨਹੀਂ ਧਰਮ ਦੀ ਸਹੁੰ ਖਾਧੀ ਹੈ ਪਰ ਧਰਮੀ ਬਣਿਆ ਨਹੀਂ ਕੇਵਲ ਧਰਮ ਰੱਖਿਆ ਹੀ ਸਹੁੰ ਖਾਣ ਵਾਸਤੇ ਆ ਕੁਝ ਲੋਕਾਂ ਦੀ ਫਿਤਰਤ ਹੀ ਇਹੋ ਜਿਹੀ ਹੁੰਦੀ ਸੁਭਾਅ ਹੀ ਇਹੋ ਜਿਹਾ ਹੁੰਦਾ ਹਰ ਗੱਲ 'ਤੇ ਕਹਿਣਗੇ ਧਰਮ ਨਾਲ ਮੈਨੂੰ ਸਹੁੰ ਲੱਗੇ ਮੈਂ ਆਹ ਨਹੀਂ ਕੀਤਾ ਉਹਨਾਂ ਨੇ ਧਰਮ ਇਸੇ ਵਾਸਤੇ ਰੱਖਿਆ ਸਹੁੰ ਖਾਣ ਵਾਸਤੇ ਪਰ ਅਸਲ ਵਿੱਚ ਧਰਮ ਨੂੰ ਮੰਨਦਾ ਨਹੀਂ ਕੇਵਲ ਸਹੁੰ ਖਾਣੀ ਸੱਚੇ ਹੋਣਾ ਇੱਥੇ ਵਜ਼ੀਰ ਖਾਨ ਵਰਗੇ ਜਿਹੜੇ ਸਨ ਨਾ ਉਹਨਾਂ ਨੇ ਧਰਮ ਜਿਹੜਾ ਰੱਖਿਆ ਸੀ ਸਹੁੰ ਖਾਣ ਵਾਸਤੇ ਅੰਦਰੋਂ ਧਰਮੀ ਵਜ਼ੀਰ ਖਾਨ ਹੈ ਕੋਈ ਲਾਹੌਰ ਦਾ ਵਾਹਿਗੁਰੂ ਜੀ ਸਰਹੰਦ ਦਾ ਸੂਬੇਦਾਰ ਅਤੇ ਜਿਹੋ ਜਿਹਾ ਮੋਢੀ ਹੋਵੇਗਾ ਤਾਂ ਵਜ਼ੀਰ ਵੀ ਤਾਂ ਇਹੋ ਜਿਹੇ ਹੀ ਹੋਣਗੇ ਨਾ ਕੇਵਲ ਧਰਮ ਦਾ ਮਖੌਟਾ ਪਾਇਆ ਪਰ ਧਰਮ ਨੂੰ ਮੰਨਣ ਵਾਲੇ ਨੇ ਜਿਨ੍ਹਾਂ ਨੇ ਧਰਮ ਨੂੰ ਵਿੱਚ ਲੈ ਕੇ ਸਹੁੰ ਖਾਧੀ ਪਰ ਧਰਮ ਮੰਨਿਆ ਨਹੀਂ ਸਿਰ ਵੀ ਮਹਾਰਾਜ ਨੇ ਉਹਨਾਂ ਦੇ ਲਾਏ ਨੇ ਧਰਮੀਆਂ ਦੇ ਨਹੀਂ ਲਾਏ ਜਿਨ੍ਹਾਂ ਨੇ ਧਰਮ ਦਾ ਮਖੌਟਾ ਪਾ ਕੇ ਧਰਮ ਨੂੰ ਮੁੱਖ ਰੱਖ ਕੇ ਪਾਪ ਆਪ ਕੀਤਾ ਉਹਨਾਂ ਪਾਪੀਆਂ ਨੂੰ ਨਾਸ਼ ਕੀਤਾ ਅਤੇ ਦੂਸਰੇ ਪਾਸੇ ਜਿਨ੍ਹਾਂ ਨੇ ਆਟੇ ਦੀ ਗਊ ਬਣਾ ਕੇ ਮਹਾਰਾਜ ਦੇ ਕੋਲ ਭੇਜੀ ਮਹਾਰਾਜ ਗਊ ਸਾਡੀ ਮਾਤਾ ਹੈ ਅਤੇ ਅੰਨ ਨੂੰ ਅਸੀਂ ਭਗਵਾਨ ਸਮਝਦੇ ਹਾਂ ਸਹੁੰ ਖਾਂਦੇ ਹਾਂ ਤੁਹਾਡੇ 'ਤੇ ਵਾਰ ਨਹੀਂ ਕਰਾਂਗੇ ਮਹਾਰਾਜ ਨੇ ਗਊ 'ਤੇ ਵਾਰ ਨਹੀਂ ਕੀਤਾ ਵਾਰ ਉਹਨਾਂ 'ਤੇ ਕੀਤਾ ਜਿਨ੍ਹਾਂ ਨੇ ਧਰਮ ਨੂੰ ਮੁੱਖ ਰੱਖ ਕੇ ਆਖਿਆ ਗਊ ਮਾਂ ਹੈ ਅਤੇ ਗਊ ਮਾਂ ਦੀ ਝੂਠੀ ਸਹੁੰ ਖਾ ਕੇ ਅੰਨ ਭਗਵਾਨ ਦੀ ਜਿਨ੍ਹਾਂ ਨੇ ਝੂਠੀ ਸਹੁੰ ਖਾ ਕੇ ਹਮਲਾ ਕੀਤਾ ਉਹਨਾਂ ਝੂਠਿਆਂ ਨੂੰ ਹੀ ਮਹਾਰਾਜ ਨੇ ਨਾਸ਼ ਕੀਤਾ ਬਚਨ ਇਹ ਆ ਵੀ 10ਵੇਂ ਪਾਤਸ਼ਾਹ ਦਾ ਵੈਰ ਧਰਮ ਦੇ ਨਾਲ ਨਹੀਂ ਜਾਂ ਧਾਰਮਿਕ ਬੰਦੇ ਦੇ ਨਾਲ ਵੈਰ ਨਹੀਂ ਹੈ ਜੇ ਵੈਰ ਹੈ ਜਿਹੜਾ ਧਰਮ ਨੂੰ ਮੁੱਖ ਰੱਖ ਕੇ ਪਾਪ ਕਰਦਾ ਨਾ ਧਰਮ ਦੇ ਮਖੌਟੇ ਪਿੱਛੇ ਲੁੱਕ ਕੇ ਉਹਦੇ ਨਾਲ ਮਹਾਰਾਜ ਜੀਆਂ ਦਾ ਵੈਰ ਹੈ ਉਹ ਫਿਰ ਭਾਵੇਂ ਕਿਸੇ ਧਰਮ ਦਾ ਵੀ ਹੋਵੇ ਭਾਵੇਂ ਸਿੱਖ ਵੀ ਕਿਉਂ ਨਾ ਹੋਵੇ ਉਹਦੇ 'ਤੇ ਵੀ ਫਿਰ ਮਹਾਰਾਜ ਦਇਆ ਨਹੀਂ ਕਰਦੇ ਮਹਾਰਾਜ ਕਹਿਣ ਲੱਗੇ ਭਾਈ ਸੋ ਭੇਖੀ ਮੂੜਾ ਸਿੱਖ ਮੇਰਾ ਦਰਸ਼ਨ ਨਾਹੇ ਅਤੇ ਸੋ ਪਾਪੀ ਤਿਆਗੈ ਭਿੱਖ ਇਹ ਮਹਾਰਾਜ ਦੇ ਬਚਨ ਨੇ ਰਹਿਤਨਾਮਿਆਂ ਦੇ ਕਹਿਣ ਲੱਗੇ ਜਿਹਨੇ ਬਾਹਰੋਂ ਲਿਬਾਸ ਸਿੱਖਾਂ ਵਾਲਾ ਬਣਾਇਆ ਪਰ ਅੰਦਰੋਂ ਸਿੱਖ ਨਹੀਂ ਨਾ ਬਣਿਆ ਉਹ ਮੇਰਾ ਸਿੱਖ ਨਹੀਂ ਹੈ ਉਹਨੂੰ ਭੇਸ ਛੱਡ ਦੇਣਾ ਚਾਹੀਦਾ ਮੈਂ ਉਹਦੀ ਰੱਖਿਆ ਨਹੀਂ ਕਰਾਂਗਾ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੋ ਇਨਕੀ ਪ੍ਰਤੀਤ ਮੈਂ ਉਦੋਂ ਭਰੋਸਾ ਨਹੀਂ ਕਰਾਂਗਾ ਜਦੋਂ ਖਾਲਸੇ ਦੇ ਕੰਮ ਛੱਡ ਕੇ ਅਤੇ ਆਮ ਮਨਮੁੱਖਾਂ ਵਾਲੇ ਕੰਮ ਹੋ ਗਏ ਜਦੋਂ ਇਹ ਵਹਿਮ ਭਰਮ ਦੇ ਵਿੱਚ ਪੈ ਗਿਆ ਪਖੰਡ ਵਿੱਚ ਪੈ ਗਿਆ ਗੁਰੂ ਦੇ ਉਪਦੇਸ਼ ਨੂੰ ਛੱਡ ਦਿੱਤਾ ਫਿਰ ਇਹ ਮੇਰਾ ਕੁਝ ਨਹੀਂ ਲੱਗਦਾ
ਅਤੇ ਜਦੋਂ ਗੁਰੂ ਪਿੱਛੇ ਹਟ ਗਿਆ ਨਾ ਤਾਂ ਫਿਰ ਵਾਕਿਆ ਕੁਝ ਨਹੀਂ ਕੁਝ ਰਹਿ ਦਿੰਦਾ, ਫਿਰ ਖਾਲੀ ਡੱਬੇ ਵਾਲੀ ਗੱਲ ਹੈ, ਉਹ ਖੜਕਾਉਣ ਦੀ ਆਵਾਜ਼ ਤਾਂ ਆਵੇਗੀ ਪਰ ਵਿੱਚ ਕੁਝ ਨਹੀਂ ਹੋਵੇਗਾ। ਸਤਿਗੁਰੂ ਪਾਤਸ਼ਾਹ ਇੱਥੇ ਬਚਨ ਕਰਦੇ ਨੇ, ਕਹਿਣ ਲੱਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੱਥ ਰਿਪ ਕ੍ਰੁੱਧਿਤ ਯੁੱਧ, ਜਦੋਂ ਜੰਗ ਕਰਦੇ ਨੇ ਇੰਨੇ ਵੀਰ ਰਸ ਵਿੱਚ ਆ ਜਾਂਦੇ ਨੇ, ਫਿਰ ਪਾਤਸ਼ਾਹ ਦੀ ਤਲਵਾਰ ਦੇ ਅੱਗੇ ਕੋਈ ਦੁਸ਼ਟ ਖੜ ਨਹੀਂ ਸਕਦਾ ਹੈ। ਪਗ ਸਰੋਜ ਸਭ ਗੁਰਨ ਕੇ ਉਰਮੈ ਭਲੇ ਮਨਾਏ। ਸਤਿਗੁਰਾਂ ਦੇ ਜਿਹੜੇ ਚਰਨ ਨੇ ਨਾ ਸਾਰਿਆਂ ਸਤਿਗੁਰਾਂ ਦੇ, ਕਹਿਣ ਲੱਗੇ ਚਰਨ ਮਹਾਰਾਜ ਜੀਆਂ ਦੇ ਕਮਲਾਂ ਦੇ ਵਰਗੇ ਨੇ, ਜਿਵੇਂ ਕਮਲ ਦਾ ਫੁੱਲ ਬੜਾ ਨਾਜੁਕ ਹੁੰਦਾ, ਬੜਾ ਪਿਆਰਾ ਹੁੰਦਾ, ਬੜਾ ਸੋਹਣਾ ਲੱਗਦਾ। ਕਹਿਣ ਲੱਗੇ ਦਸਾਂ ਗੁਰੂ ਸਾਹਿਬਾਂ ਦੇ ਚਰਨ ਜਿਹੜੇ ਨੇ ਕਮਲ ਫੁੱਲ ਦੇ ਵਾਂਗ ਬੜੇ ਹੀ ਕੋਮਲ ਨੇ, ਬੜੇ ਹੀ ਪਿਆਰੇ ਨੇ, ਇੰਨੇ ਪਿਆਰੇ ਨੇ ਵੀ ਤੁਲਸਾਂ ਦਾਸੀ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨ ਬਾਹਰ ਨਿਕਲੇ ਚਾਦਰ ਤੋਂ ਵੇਖ ਕੇ ਅਤੇ ਅੰਗੂਠਾ ਮੂੰਹ ਵਿੱਚ ਪਾ ਲੈਂਦੀ ਹੈ, ਇੰਨੇ ਪਿਆਰੇ ਚਰਨ ਨੇ ਮਹਾਰਾਜ ਜੀਆਂ। ਅਤੇ ਇਕੱਲੇ ਗੁਰੂ ਨਾਨਕ ਸਾਹਿਬ ਦੇ ਕਿਉਂ, ਦਸ ਪਾਤਸ਼ਾਹੀਆਂ ਦਾ ਇੱਥੇ ਬਚਨ ਆ ਗਿਆ। ਸਤਿਗੁਰਾਂ ਦੇ ਚਰਨ ਜਿਹੜੇ ਨੇ ਕਮਲ ਫੁੱਲ ਦੇ ਵਾਂਗ ਬੜੇ ਪਵਿੱਤਰ, ਬੜੇ ਕੋਮਲ, ਬੜੇ ਸੁੰਦਰ ਹਨ। ਮੈਂ ਉਹਨਾਂ ਚਰਨਾਂ 'ਤੇ ਮੱਥਾ ਟੇਕ ਕੇ ਉਹਨਾਂ ਨੂੰ ਮਨਾਉਂਦਾ ਹਾਂ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਇਤਿਹਾਸ ਲਿਖਣ ਦੀ ਸਮਰੱਥਾ ਅਤੇ ਬਲ ਬੁੱਧੀ ਬਖਸ਼ਿਸ਼ ਕਰੋ। ਦਸ਼ਮੀ ਅਵਰਾਸ ਕੋ ਰਚੋ ਪਰਮੇਸ਼ਰ ਧਿਆਏ। ਮੈਂ ਬਾਰ੍ਹਵੀਂ ਰਾਸ ਰਚਣ ਲੱਗਾ ਹਾਂ, ਪਰ ਰਚਣ ਤੋਂ ਪਹਿਲਾਂ ਮੈਂ ਤੁਹਾਡੇ ਚਰਨਾਂ ਵਿੱਚ ਇਹ ਬੇਨਤੀ ਕਰਦਾ। ਅੱਜ ਅਸੀਂ ਕੋਈ ਕੰਮ ਕਰਦੇ ਹਾਂ ਨਾ, ਕੋਈ ਤਾਂ ਗੁਰੂ ਦੇ ਪਿਆਰੇ ਉਹਨੇ ਕੰਮ ਕਰਨ ਤੋਂ ਪਹਿਲਾਂ ਗੁਰੂ ਦਾ ਨਾਮ ਲੈਂਦੇ, ਅਰਦਾਸ ਕਰਦੇ, ਅਤੇ ਕੁਝ ਕਹਿੰਦੇ ਕੋਈ ਲੋੜ ਨਹੀਂ ਹੈ, ਕੁਝ ਨਹੀਂ ਹੋਣ ਲੱਗਾ, ਉਹ ਫਲਾਣਾ ਸੀ ਬਾਹਰ ਵਿਦੇਸ਼ ਦੇ ਵਿੱਚ ਬੈਠਾ, ਉਹਨੇ ਕਿਹੜਾ ਕਿਸੇ ਗੁਰੂ ਨੂੰ ਮਨਾਇਆ। ਵੱਡੇ ਵੱਡੇ ਬੰਦਿਆਂ ਦਾ ਨਾਮ ਲਿਆ ਜਾਂਦਾ, ਪਰ ਜਿਨ੍ਹਾਂ ਨੇ ਐਡਾ ਸੋਹਣਾ ਇਤਿਹਾਸ ਲਿਖਿਆ ਨਾ ਸਾਨੂੰ ਗੁਰੂ ਦੇ ਨਾਲ ਜੋੜਨ ਵਾਸਤੇ, ਉਹ ਲਿਖਣ ਤੋਂ ਪਹਿਲਾਂ ਅਰਦਾਸ ਕਰਦਾ, ਮਹਾਰਾਜ ਮੈਂ ਬਾਰ੍ਹਵੀਂ ਰਾਸ ਇੱਥੇ ਲਿਖਣ ਲੱਗਾ ਹਾਂ, ਮੇਰੇ 'ਤੇ ਕਿਰਪਾ ਕਰੋ, ਮੈਂ ਤੁਹਾਨੂੰ ਧਿਆਇਆ ਹੈ, ਮੇਰਾ ਇਹ ਲਿਖਣ ਵਾਲਾ ਇਤਿਹਾਸ ਪੂਰਾ ਹੋ ਜਾਵੇ, ਇਹਦੇ ਵਿੱਚ ਵਿਘਨ ਕੋਈ ਨਾ ਪੈ ਜਾਵੇ। ਅਤੇ ਜਿਨ੍ਹਾਂ ਨੇ ਅਰਦਾਸ ਕੀਤੀ ਹੈ ਇਤਿਹਾਸ ਵੀ ਫਿਰ ਉਹਨਾਂ ਨੇ ਨੇਪਰੇ ਚਾੜਿਆ ਹੈ। ਇਸ ਗ੍ਰੰਥ ਦਾ ਨਾਮ ਹੈ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਅਤੇ ਸੂਰਜ ਦੀਆਂ 12 ਰਾਸਾਂ ਨੇ, ਜਿਹੜਾ ਆਪਾਂ ਸੰਗਰਾਂਦ ਮਨਾਉਂਦੇ ਹਾਂ ਨਾ, ਮਹੀਨਾ ਮਨਾਉਂਦੇ ਹਾਂ, ਉਹ ਸੰਗਰਾਂਦ ਮਨਾਉਣ ਦਾ ਕਾਰਨ ਇਹ ਹੈ ਵੀ ਸੂਰਜ ਇੱਕ ਘਰ ਦੇ ਵਿੱਚੋਂ ਦੂਜੇ ਘਰ ਵਿੱਚ ਪਹੁੰਚਦਾ ਹੈ, ਅਤੇ ਉਸ ਨੂੰ ਕਿਹਾ ਜਾਂਦਾ ਹੈ ਸੂਰਜ ਦਾ ਘਰ। ਸੂਰਜ ਦੀ ਰਾਸ 12 ਮਹੀਨੇ ਨੇ, ਅਤੇ 12 ਸੰਗਰਾਂਦਾਂ ਮਨਾਉਂਦੇ ਹਾਂ, ਅਤੇ 12 ਹੀ ਸੂਰਜ ਦੇ ਘਰ ਨੇ। ਇਸੇ ਤਰ੍ਹਾਂ ਇਹ ਜਿਹੜਾ ਗ੍ਰੰਥ ਹੈ ਇਹਦਾ ਨਾਮ ਵੀ ਉਹਨਾਂ ਨੇ ਲਿਖਿਆ ਸੂਰਜ ਪ੍ਰਕਾਸ਼, ਜਿਵੇਂ ਸੂਰਜ ਪ੍ਰਕਾਸ਼ ਕਰਦਾ, ਇਸੇ ਤਰ੍ਹਾਂ ਇਹ ਗ੍ਰੰਥ ਜਿਹੜਾ ਨਾ ਦਸਾਂ ਗੁਰੂਆਂ ਦੇ ਇਤਿਹਾਸ ਨੂੰ ਪ੍ਰਕਾਸ਼ ਕਰਦਾ। ਦਸਾਂ ਗੁਰੂਆਂ ਦਾ ਇਤਿਹਾਸ ਲਿਖਿਆ ਅਤੇ ਪ੍ਰਕਾਸ਼ ਕਰੇਗਾ ਸੂਰਜ ਦੇ ਵਾਂਗ, ਅਤੇ ਫਿਰ ਇਹਦੀਆਂ ਵੀ 12 ਰਾਸਾਂ ਬਣਾਈਆਂ। ਇੱਕ ਰਾਸ ਵਿੱਚ ਇੰਨੇ ਪ੍ਰਸੰਗ, ਇੰਨਾ ਇਤਿਹਾਸ ਹੋਵੇਗਾ, ਫਿਰ ਦੂਜੇ ਵਿੱਚ ਇੰਨਾ ਹੋਵੇਗਾ, ਤੀਜੇ ਵਿੱਚ ਇੰਨਾ ਹੋਵੇਗਾ। ਆਪਾਂ 9 ਗੁਰੂ ਸਾਹਿਬਾਂ ਦਾ ਇਤਿਹਾਸ ਜਿਹੜਾ ਹੈ ਨਾ 11 ਰਾਸਾਂ ਵਿੱਚ ਸਰਵਣ ਕੀਤਾ। ਹੁਣ ਇੱਥੋਂ ਅੱਗੇ 10ਵੇਂ ਪਾਤਸ਼ਾਹ ਦਾ ਵੀ ਇਤਿਹਾਸ ਸ਼ੁਰੂ ਹੋ ਜਾਣਾ ਹੈ, ਅਤੇ ਕਵੀ ਜੀ ਕਹਿਣ ਲੱਗੇ ਮੈਂ 12ਵੀਂ ਰਾਸ ਅਤੇ ਅਖੀਰਲੀ ਰਾਸ ਜਿਹੜੀ ਹੈ ਨਾ ਲਿਖਣ ਲੱਗਾ ਹਾਂ, ਕਿ ਕਿਵੇਂ ਕਿਵੇਂ ਉੱਥੇ ਫਿਰ ਮਹਾਰਾਜ ਰਹੇ, ਕਿਹੜੇ ਕਿਹੜੇ ਕੌਤਕ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਨੇ ਕੀਤੇ, ਇਹ ਇਤਿਹਾਸ ਤੁਹਾਨੂੰ ਸਰਵਣ ਕਰਵਾਇਆ ਜਾਏਗਾ। ਗੁਰੂ ਰਹਿਮਤ ਕਰੇ ਆਪ ਸੰਗਤਾਂ ਨੇ ਕੱਲ੍ਹ ਨੂੰ ਸਮੇਂ ਸਿਰ ਪਹੁੰਚਣਾ ਕਿ ਪਟਨਾ ਸਾਹਿਬ ਦੀ ਧਰਤੀ 'ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹੜੇ ਕੌਤਕ ਕੀਤੇ, 10ਵੇਂ ਪਾਤਸ਼ਾਹ ਮਹਾਰਾਜ ਜੀਆਂ ਦਾ ਕਿਵੇਂ ਆਗਮਨ ਹੋਇਆ, ਇਹ ਆਪਾਂ ਸਰਵਣ ਕਰਾਂਗੇ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫ਼ੀ, ਬਚਨ ਗੁਰੂ ਕਾ ਹਿਰਦੇ ਵਸੇ, ਭੁੱਲਾਂ ਦਾਸ ਦੀਆਂ ਮੁਆਫ਼ ਕਰਨੀਆਂ, ਲੇਖਾ ਕਥਾ ਨਾ ਛੂਟੀਐ, ਬਖਸ਼ਣਹਾਰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ।